Hare Krishna, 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 H
Thank you.
Why do you like it?
हमेशा अकाल पुरख वाहिगुरु नूं नेड़े जाणदे ने महसूस करदे ने ते अपने सतगुर दे बचन हमेशा कमाउंदे आ सतगुर दे बचनां ते चलण वाले जिहड़े गुरसिख हन ਉਹ ਸਦਾ ਹੀ ਸਤਿਗੁਰ ਦੀ ਹਜ਼ੂਰੀ ਵਿੱਚ ਹੀ ਰਹਿੰਦੇ ਉਹਨਾਂ ਨੂੰ ਨੇੜੇ ਨੇੜੇ ਮਹਿਸੂਸ ਹੁੰਦਾ ਹੈ ਆਪਾਂ ਪੜ੍ਹਦੇ ਨਾ ਸਾਜਣੜਾ ਮੇਰਾ ਸਾਜਣੜਾ ਨਿਕਟ ਖਲੋਏੜਾ ਮੇਰਾ ਸਾਜਣੜਾ ਬਾਣੀ ਦੀਆਂ ਪੰਕਤੀਆਂ ਜਦੋਂ ਗਾ ਕੇ ਪੜ੍ਹਦੇ ਹਾਂ ਵੇਖੋ ਕਿੰਨਾ ਰਸ ਆਉਂਦਾ ਹੈ ਰਾਤ ਵੀ ਮੈਂ ਦੁਆਰ 'ਚ ਬੇਨਤੀ ਕੀਤੀ ਸੀ ਜੋ ਉੱਧਰ ਦੁਆਰ ਸੀ ਤਰਲਕ ਵਿੱਚ ਖੁੱਲ੍ਹੇ ਪੰਡਾਲ 'ਚ गुरबाणी पढ़ने का किन्ना आनंद है जो आप शब्द गा के पढ़ने हैं आप गाया होया आप ही सुनते हैं फिर उस शब्द नाल प्यार करने हैं गावीए सुनीए मन रखिए भाओ फिर दुख खत्म होते हैं दुख पर हर सुख घर ले हिरदे रूपी घर में फिर सदा ही सुख आ जाता कदों जदों गाइए फिर आप ही गाया सुनिए फिर एक एक बचन नाल प्यार भी करिए हुण असी वेखदे आ साडियां ते उमरां लंघ जांदियां अजे तक क्यों नहीं रस आया बाणी पढ़दे आ नूं किन्ने साल हो गए अजे तक क्यों नहीं टिका आया उहदा कारण इह है कि ढंग सही नहीं तरीका सही नहीं जे पढ़ना भी है बाणी पढ़नी भी है ते सतगुरु नूं पुछ के पढ़िए ते ओह ते कहिंदे ने गाओ गा के पढ़ो पंगती बोलो लय विच बोलो गा के पढ़ोगे गायन करोगे ते रस आएगा फिर नहीं भी साज वजदे नहीं भी राग आउंदे पर जदों बंदा कीर्ति जुड़ के करदा फिर भलो भलो रे कीर्तनिया ओह कीर्तनिया हो जांदा है ओह भला है जिहड़ा उहदा कीर्तनिया होवे ते गुरु दा सिख सवेरे हर सिख कीर्तनिया बन के नितने थोड़ी बाणी पढ़ो पर गा के रस लै के पढ़ो नबेड़े ना करिए हुण वेखो उही शब्द ने उही पंक्तियां ने जदों गाईआं जांदियां ने किन्ना रस आउंदा बेनती कर रहे असां कि जिहड़ा जुड़िया होया सिख हुंदा है ਉਹ ਹਮੇਸ਼ਾ ਗੁਰੂ ਦੀ ਹਜ਼ੂਰੀ ਵਿੱਚ ਰਹਿੰਦਾ ਆਪਾਂ ਹੁਣ ਕਹਿੰਦੇ ਨਾ ਕਿੰਨੇ ਭਾਗਾਂ ਨੇ ਕੀਰਤਨੀਏ ਬਈ ਹਜ਼ੂਰੀ 'ਚ ਕੀਰਤਨ ਕਰਦੇ ਆਪਾਂ ਸਾਰੇ ਹੁਣ ਕਹਿੰਦੇ ਤੇ ਆਪਾਂ ਹਜ਼ੂਰੀ 'ਚ ਚੱਲੀਏ ਕਿ ਆਪਾਂ ਕਹਿਣਾ ਹੀ ਹੈ ਸਾਰੀ ਗੁਰੂ ਹੁਣ ਬੀਬੀਆਂ ਕਹਿਣਗੀਆਂ ਸਾਨੂੰ ਤੇ ਕੀਰਤਨ ਆਉਣਾ ਹੀ ਨਹੀਂ ਪਤਾ ਨਹੀਂ ਸਾਡਾ ਤੇ ਜਨਮ ਹੀ ਇੱਦਾਂ ਕਾਹ ਬੜਾ ਭੈੜਾ ਸਾਡੇ 'ਚ ਪੈਣਾ ਅਸੀਂ ਤਾਂ ਅੱਜ ਤੇ ਕਰਨ ਵੀ ਮਾੜੇ ਸਾਡਾ ਤੇ ਇੱਥੇ ਗੱਲ ਬੜੀ ਮਾੜੀ ਹੈ ਨਹੀਂ ਬਈ कुछ माड़ा नहीं है उड़ गए आप अपनिया ताड़िया माड़ा कुछ नहीं उड़ गए खुद उड़ गए बस थोड़ी हिम्मत की लोड़ है अकाल पुरख वाहिगुरु हर जगह हाजिर है ना हर जगह है ना हरेक जगह ते ओदी हजूरी कित्थे है फिर जिथे गुरु ग्रंथ साहब उत्थे ही हजूरी हुण गुरु ग्रंथ साहब इत्थे ने हजूरी भी इतने आप कहे आप गुरु ग्रंथ साहब की हजूरी च बैठे हैं रब हर जगह हजूरी फिर हर जगह ही है जे परमात्मा सर्व व्यापक है तो परमात्मा वाहगुरु की दरगाह भी तो सर्व व्यापक है जे हर जगह रब है तो उदा दरबू की दरगाह भी हर जगह ही है बस लोड़ ते महसूस करने की है लोड़ ते आप असी ओदी हजूरी च जाना है महसूस करना है बैठे असी जिथे मर्जी होइए सुरत करके असी एकदम ही हजूरी ते चले जाना सुरत करके जाना है शरीर ते इत्थे ही रहेगा हुण आपां सारे सोचदे आ मरांगे मरण तो बाद फिर अगे किते दरगाह च आएगी अगे चलांगे दरगाह च पर साडे धर्म विच कोई लारे नहीं इत्थे ते कहिंदे ने इह जिउंदिआं दा धर्म है नगदो नगदी है अज मन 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 जावे अज ही चल हजूरी हजूरी तो उहदी है ही है बस महसूस नहीं होंदी आपां नूं पता नहीं लगदा गुरबाणी ज्ञान करा के गुरु ग्रंथ साहिब सानूं समझ दे के उहदी हजूरी विच लै जांदे महसूस ही करना रहिंदे ते सदा ही हजूरी च हुक्मे अंदर सब को
ਬਾਹਰ ਹੁਕਮ ਨਾ ਕੋਈ ਹੁਕਮ ਤੇ ਉਹਦਾ ਵਰਤੀ ਰਿਹਾ ਸਾਡਾ ਕਿੱਥੇ ਵਰਤਦਾ ਵਰਤਦਾ ਤੇ ਉਸੇ ਦਾ ਹੁਕਮ ਹੈ ਜੇ ਸਾਡਾ ਵਰਤਦਾ ਹੋਵੇ ਤੇ ਫਿਰ ਸਾਰੇ ਕੰਮ ਹੀ ਕਰ ਆਪਾਂ ਆਪਣੇ ਹਿਸਾਬ ਨਾਲ ਹੀ ਕਰ ਲਈਏ ਹੁਕਮ ਤੇ ਉਹਦਾ ਵਰਤਦਾ ਹੀ ਹੈ ਉਹਦਾ ਹੁਕਮ ਹੀ ਉਹਦੀ ਹਜ਼ੂਰੀ ਹੈ ਉਸੇ ਦਾ ਹੀ ਹੁਕਮ ਚੱਲਦਾ ਹੈ ਉਹਦੀ ਹਜ਼ੂਰੀ ਵਿੱਚ ਰਹਿਣਾ ਹੀ ਪਏਗਾ ਬਸ ਉਹਦੇ ਹੁਕਮ ਨੂੰ ਮੰਨੀਏ ਜਾਂ ਨਾ ਮੰਨੀਏ ਇਹ ਅਸੀਂ ਵੇਖਣਾ ਹੈ ਪਰ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਸਤਿਗੁਰੂ ਤੋਂ ਸਬਦ ਲੈ ਕੇ ਗਿਆਨ ਲੈ ਕੇ ਅਕਲ ਲੈ ਕੇ ਅਕਾਲ ਪੁਰਖ ਵਾਹਿਗੁਰੂ ਦੀ ਹਜ਼ੂਰੀ ਨੂੰ ਮਹਿਸੂਸ ਕਰਨ ਲੱਗ ਜਾਂਦਾ ਹੈ ਉਹ ਸਦਾ ਲਈ ਹਜ਼ੂਰੀ ਹੈ ਸਿੱਖ ਬਣ ਜਾਂਦਾ ਸਦਾ ਲਈ ਹਜ਼ੂਰੀ ਹੈ ਹਮੇਸ਼ਾ ਕਹਿੰਦਾ ਹਰ ਜਗ੍ਹਾ ਹੀ ਹੈ ਹੁਣ ਸਤਿਗੁਰਾਂ ਦੇ ਜਿਹੜੇ ਬਚਨ ਨੇ ਉਹਨਾਂ ਨੂੰ ਮਹਿਸੂਸ ਹੋਇਆ ਤੇ ਗਿਆ ਹੈ ਆ ਵੇਖੋ ਕਹਿ ਨਹੀਂ ਰਹੇ ਸਾਜਨੜਾ ਮੇਰਾ ਸਾਜਨੜਾ ਸਾਜਨੜਾ ਮੇਰਾ ਸਾਜਨੜਾ ਨਿਕਟ ਖਲੋਇਆੜਾ ਮੇਰਾ ਸਾਜਨੜਾ ਨੇੜੇ ਨੇੜੇ ਹੈ ਕਹਿੰਦੇ ਬਹੁਤ ਨੇੜੇ ਹੈ ਦੂਰ ਨਹੀਂ ਜਾਨ ਤੋਂ ਵੱਧ ਪਿਆਰਾ ਹੈ ਜਾਨੀ ਅੜਾ ਹਰ ਜਾਨੀ ਜਾਨੀ ਅੜਾ ਹਰ ਜਾਨੀ ਅੜਾ ਨੈਣ ਅਧੋਇੜਾ ਹਰ ਜਾਨੀ ਅੜਾ ਅੱਖਾਂ ਨਾਲ ਵੇਖਿਆ ਉਹਨੂੰ ਮਹਿਸੂਸ ਕੀਤਾ ਪਤਾ ਲੱਗ ਗਿਆ ਅੱਗੇ ਵੇਖੋ ਨੈਣ ਅਧੋਇਆ ਕੱਟ ਕੱਟ ਸੋਇਆ ਅਤਿ ਅੰਮ੍ਰਿਤ ਪ੍ਰਿਆ ਗੂੜਾ ਉਹ ਅਸਲੀ ਮਿੱਤਰ ਹੈ ਉਹ ਗੂੜਾ ਮਿੱਤਰ ਹੈ ਘੱਟ ਘੱਟ ਵਿੱਚ ਵਸਿਆ ਵੇਖਿਆ ਹਰੇਕ ਸਰੀਰ ਵਿੱਚ ਹੈ ਨਾ ਘੱਟ ਸਰੀਰ ਨੂੰ ਕਹਿੰਦੇ ਹਰੇਕ ਸਰੀਰ ਵਿੱਚ ਨੈਣ ਅਲੋਇਆ ਘੱਟ ਘੱਟ ਸੋਇਆ ਅਤਿ ਅੰਮ੍ਰਿਤ ਪ੍ਰਿਆ ਗੂੜਾ ਪਤਾ ਦਿਸਦਾ ਕਿਉਂ ਨਹੀਂ ਅਗਲੀ ਪੰਕਤੀ ਚ ਮਹਾਰਾਜ ਕਹਿੰਦੇ ਤਾਂ ਨਹੀਂ ਪਤਾ ਲੱਗਦਾ ਕਿਉਂ ਆ ਵੇਖੋ ਨਾਲ ਮਵੰਦਾ ਰਹਿ ਨਾ ਸਕੰਦਾ ਸੋ ਨਾ ਜਾਣੈ ਮੂੜਾ ਇਹ ਨੇੜੇ ਆ ਦਿਸਦਾ ਕਿਉਂ ਨਹੀਂ ਸਵਾਦ ਕਿਉਂ ਨਹੀਂ ਆਉਂਦਾ ਕਹਿੰਦੇ ਸਵਾਓ ਨਾ ਜਾਣੈ ਮੂੜਾ ਮੂਰਖ ਨੂੰ ਪਤਾ ਨਹੀਂ ਲੱਗਦਾ ਮੂੜਾ ਨਾ ਆਪਾਂ ਮਾਫ ਕਰਨਾ ਕਿਸੇ ਕਿਸੇ ਨੂੰ ਛੱਡ ਕੇ ਅਵਸਥਾ ਵਾਲਾ ਕੋਈ ਹੋਏਗਾ ਪਰ ਮੂੜ ਬਿਰਤੀ ਹੈ ਮੂਰਖਾਂ ਵਾਲੀ ਗੱਲ ਹੈ ਸਵਾਉ ਨਾ ਜਾਣਾ ਮੂੰਹਦਾ ਸਵਾਦ ਨਹੀਂ ਆ ਰਿਹਾ ਹੈ ਨੇੜੇ ਹੈ ਉਹਨੂੰ ਨਾ ਵੇਖਣ ਕਰਕੇ ਫਿਰ ਹੋਛੀਆਂ ਜਿਹੀਆਂ ਗੱਲਾਂ ਕਰਦੇ ਰਹੇ ਆਹ ਮੇਰਾ ਆਹ ਮੇਰਾ ਆਹ ਇੱਦਾਂ ਬਸ ਹੋਰ ਹੀ ਪੁੱਠੇ ਕੰਮਾਂ ਵਿੱਚ ਪਏ ਹੈ ਉਹਦਾ ਤੇ ਸਵਾਦ ਹੀ ਨਹੀਂ ਆ ਰਿਹਾ ਉਹ ਨੇੜੇ ਵਾਲਾ ਮਹਿਸੂਸ ਹੀ ਨਹੀਂ ਹੋ ਰਿਹਾ ਵੇਖੋ ਅੱਗੇ ਮਾਇਆ ਮਦ ਮਾਤਾ ਹੋਛੀ ਬਾਤਾ ਮਿਲਣ ਨਾ ਜਾਈ ਭਰਮ ਤੜਾ ਭਰਮਾਂ ਵਿੱਚ ਪਏ ਹੋਏ ਨੇ ਮਾਇਆ ਦਾ ਨਸ਼ਾ ਹੈ ਮਾਇਆ ਮਦ ਮਾਤਾ ਹੋਛੀ ਬਾਤਾ ਕਹਿੰਦੇ ਮਾਇਆ ਦੇ ਨਸ਼ੇ ਵਿੱਚ ਹੋਣ ਕਰਕੇ ਹੋਛੀਆਂ ਗੱਲਾਂ ਕਰਦਾ ਹੈ ਹੋਛਾਪਣ ਹੁੰਦਾ ਨਾ ਕਈਆਂ ਚ ਇਹੀ ਮਾਨ ਹੈ ਕਿ ਅਸੀਂ ਬਾਹਰ ਆ ਅਸੀਂ ਅਮਰੀਕਾ ਆ ਗਏ ਅਸੀਂ ਸਿਟੀਜ਼ਨ ਹੋ ਗਏ ਸਾਨੂੰ ਗ੍ਰੀਨ ਕਾਰਡ ਮਿਲ ਗਿਆ ਕਈਆਂ ਨੂੰ ਇਹ ਵੀ ਮਾਨ ਹੈ ਕਈ ਤੇ ਕੋਈ ਨਹੀਂ ਸਮਝਦੇ ਫਰਕ ਪਰ ਕਈਆਂ ਚ ਆਕੜ ਬੜੀ ਹੈ ਕਈਆਂ ਚ ਮਾਨ ਬੜਾ ਕਹਿੰਦੇ ਮਾਇਆ ਦੇ ਨਸ਼ੇ ਚ ਹੋਛੀਆਂ ਗੱਲਾਂ ਕਰਦਾ ਹੈ ਮਾਇਆ ਮਦ ਮਾਤਾ ਹੋਛੀ ਮਾਤਾ ਮਿਲਣ ਨਾ ਜਾਈ ਭਰਮ ਧੜਾ ਭਰਮਾਂ ਕਰਕੇ ਮਿਲਿਆ ਨਹੀਂ ਜਾ ਸਕਦਾ ਪਰ ਇੱਕ ਤਰੀਕਾ ਹੈ ਗੁਰੂ ਗ੍ਰੰਥ ਸਾਹਿਬ ਕਹਿੰਦੇ ਕਹੋ ਨਾਨਕ ਗੁਰ ਬਿਨ ਨਾਹੀ ਸੁਝੈ ਹਰ ਸਾਧਨ ਸਭ ਕੈ ਨਿਕਟ ਖੜਾ ਕਹੋ ਨਾਨਕ ਗੁਰ ਬਿਨ ਨਹੀਂ ਸੁਝੈ ਗੁਰੂ ਬਿਨਾ ਨਹੀਂ ਸੁਝਦਾ ਹਰ ਸਾਜਣ ਹੈ ਜਿਹੜਾ ਹਰ ਸਾਜਣ ਇਹਦੇ ਨੇੜੇ ਹੀ ਖੜਾ ਹੈ ਹੈ ਨੇੜੇ ਪਰ ਗੁਰੂ ਬਿਨਾ ਸੁਝਦਾ ਨਹੀਂ ਦਿਸਦਾ ਨਹੀਂ ਗੁਰੂ ਕਿਰਪਾ ਕਰੇ ਵਿਖਾ ਸਕਦਾ ਹੁਣ ਇੱਥੇ ਗੱਲ ਆ ਗਈ ਵੀ ਗੁਰੂ ਵਿਖਾਵੇ ਰੱਬ ਗੁਰੂ ਜੀ ਵਿਖਾਣ ਪਰਮਾਤਮਾ ਨੂੰ ਸਾਡੇ ਗੁਰੂ ਜੀ ਸਾਨੂੰ ਮਿਲਾਣ ਫਿਰ ਸਾਡੇ ਗੁਰੂ ਕੌਣ ਨੇ ਧੰਨ ਗੁਰੂ ਧੰਨ ਗੁਰੂ ਸਾਡੇ ਗੁਰੂ ਨੇ ਨਾ ਇਹ ਮਿਲਾ ਸਕਦੇ ਨੇ ਨਾ ਲਿਖਿਆ ਵੀ ਕਹੋ ਨਾਨਕ ਗੁਰ ਬਿਨ ਨਹੀਂ ਸੁਝੈ ਗੁਰੂ ਬਿਨਾ ਸੁਝਣਾ ਹੀ ਨਹੀਂ ਹਰ ਸਾਜਨ ਸਭ ਕੇ ਨਿਕਟ ਖੜਾ ਖੜਾ ਨੇੜੇ ਹੈ ਸੁਝਣਾ ਨਹੀਂ ਗੁਰੂ ਬਿਨਾ ਨਹੀਂ ਸੁਝਣਾ ਇੱਥੇ ਆ ਗਈ ਗੱਲ
और आप कहा कि फिर गुरु ते बनाया है, गुरु ते मानने है, क्यों नहीं रब दिसदा? क्योंकि गुरु दी नहीं मानते। बाद कहते की ने ये नहीं देखते। पर जे कि गुरबाणी ध्यान न पढ़ीए सुनीए समझिए विचारीए ये तो सामने रब प्रकट कर देंगे ने, उसके सामने दिसन लग पैंदा है। घट घट मैं हर जू बसै, घट घट विच दिसन लग पैंदा, घट घट मैं हर जू बसै संतन कहियो पुकार, उसके सारिआं विच दिसन लग पैंदा है। पर कदों जदों सतगुरु की बाणी पढ़ीए समझिए, सतगुरु की बाणी पढ़न वाला हर जगह उन्हें महसूस करता है। सबै कत राम बोले, रामा बोले, राम बिना को बोले, हरेक विच ओ वसिया होया। बस सतगुरु की समझ की लोड़ है। नानक से अखड़िया व्यान जिन्नी दसंदो मां प्री, वो अखा गुरु की कृपा नाल मिलदीआं, चज आ जाता ज्यों का। सतगुरु कृपा करके सिखा देंगे। इस करके भाई अकाल पुरख वाहिगुरु नेड़े है, जिथे परमात्मा है उथे उहदी हजूरी है, जिथे रब है उथे रब की दरगाह है। बस मन महसूस कर, मन मने ते ए मनाना गुरु ने है। गुरु ग्रंथ साहब मना लेंगे, पर जे ध्यान नाल बाणी आप पढ़न की आदत पाई। इतने कई घर जाइना है, कई सज्जन बड़ा मन खुश होंगे बाबा जी सहज पाठ करने। कोई कहता मैं साल में भोग पा दे, कोई कहता मैं छे महीने, मैं बड़ा खुश हो गया, कहना बड़ा ही चंगा। कई जो मैंने कहते बस तेरी सत दिन की पा देना, मैं कहना नबेड़ा ना करो। कोई बंद छह महीने दिन की भोग पाना, जरूरी दस करने ने एक ही कर लो, आराम न करो, टका न करो, गा गा के आप ही सुनो, गुरबाणी को गाओ, गुरबाणी को सुनो, फिर एक एक बचन नाल प्यार करो। हरेक बचन जान थोड़ा देना, जिवें मैं पिछे भी एक जगह कहा सी कि बीबियां टीवी दा जिहड़ा सीरियल टीवी च चलदे ने, इहदियां ने अज वाला जिहड़ा मिस हो गया, एक किस्त नहीं जान देनी है, हर सीरियल वेखना है, आ किस्त जान नहीं देनी, सवेरे लंघ गई शाम नूं वेखांगे उहदे च की होया सी। सतगुरु की बाणी सारी नूं चले जांदी है, सारे गुरु ग्रंथ साहब पढ़िया जाता पता ही नहीं लगता। साडे घर गुरु जी आए, गुरु ग्रंथ साहब ने चरण पाए, साडे घर नूं पवित्र कीता, आपां कहिंदे सारा ही पाठ चलिया गया, सानूं पता ही नहीं लगा। एक ओंकार तो शुरू करके 18 10 20 तक पढ़ के पाठी सारा ही निकल गया। ऐसे आए ही नहीं, वेखे ही नहीं, कोल बैठे ही नहीं, फिर रस कितना आएगा दसो, शांति कितना आएगी। सहज पाठ रखो, साल कर ला दे, छे महीने बाद भोग पाओ, साल दो ही कर लो। चलो जी जे होर चलन तो हो जाए, प्यार ज्यादा है, फिर तो दिल करता है तीन महीनों च पा दो, महीने च भी पा दो। पर एक एक गल भी हौली हौली टका नाल फिर रस बनेगा। जिवें आप कल भी बेनती की थी कि जेड़ियां बीबियां नबेड़े ही करनगियां, खाना बनाने लगी है, तो स्वाद बनेगा, स्वाद ही ना बनना जो रीत नाल बनेगा, चा नाल बनेगा। इतने असी नबेड़ा करने, इतने नबेड़ा है, छेती छेती फटाफट नबेड़ दो। मैं रात भी कहा कि जिवें आप नबेड़ा भी बस जिवें सही नहीं मार देते, आप स्कूलों च पढ़ते सी वो टिक मार कर देंगे ने, जिवें भी आ क्वेश्चन भी हो गया, टिक हो गया, आ भी हो गया, इदा आप लिख देते करते, ए लो जी ए जपजी साहब हो गए, टिक मार मार भाई आ जाप साहब निपट गया, ए आ हुण सवैये चौपी, ए लो जी आ हो गया नंद साहब, हो गया साडा दिन ने। सुखमनी साहब का बारवा नबेड़ा ही है। कीर्तन करदे आ मैं वेख्या सिख इत्थे नेड़े तेड़े ही, मैं वेख्या अमरीका जी, चलो ना कल नूं लैणा, अमरीका जी दवान चलता सी, एक उन्हें टिक टिक वाला रखिया सी नाल, ते सुखमनी साहब दा पाठ चले, असी डेढ़ घंटा कीर्तन किया, उन्हें डेढ़ घंटे तीन या चार पाठ कर दिते, टिक की आवाज भी सुन जाती सी नाल, सुखमनी साहब दा गुटका रखिया इदां सामने बैठा, पर छेती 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 हो गया एक पाठ, टिक बस अगला फिर पाठ, वो फिर उदा ही
तीन बार डेढ़ घंटे च तीन या चार पाठ उन्हें करते हो सुखमनी साहब के। हुण ध्यान इधर रहेगा कि उधर रहेगा, दुआ सुनिया जाएगा कि बाणी पढ़ी जाएगी। एक समय एक चीज ही हो सकती है, एक समय एक चीज हो सकती है, जा बाणी पढ़ लो जा कीर्तन सुनो जा कथा सुनो। मर्यादा विच इत्थों तक लिखिया है कि एक समय इको चीज ही करो, जे कथा होवे कीर्तन ना होवे, कीर्तन होवे कथा ना होवे। आ भी लिखिया है कि कथा कीर्तन ते चलो आ ते एक रूप है समझण समझाउण दा, गुरबाणी दे विच कथा नहीं हुंदी, पाठ जल दे विच कीर्तन नहीं हुंदा। सतगुरु बोल रहे ने ते उन्हां को स्पीकर ला के असीं अपने के ला लईए, सतगुरु जी बोल रहे ने बोलण दिओ, सतगुरु ने वो बोल रहे ने साडे घर आ के तीन दिन बोल दे, जदों भोग पै जाए फिर कीर्तन हो सकदा, भोग तो बाद कीर्तन हो सकदा। अखंड पाठ अलग होएगा, कीर्तन अलग होएगा, मर्यादा इदा ही है। गुरुद्वारे बहुत इदा ही करते, अखंड पाठ करने वाला हॉल अलग होएगा, दरबार साहब दे विच पाठ नहीं, दरबार साहब विच कीर्तन हुंदा सवेरे शाम नितनेम हुंदा है, वो अलग होएगा। क्योंकि पाठी को तुसी बंद कराता, सतगुरु तो बोल रहे ने उपदेश देने वास्ते साडे घर आए हैं, कृपा करन आए हैं, वो सानू सिक्ख्या दे रहे हैं। सुनिए टीचर पढ़ा रहा है, ये सानू साडी जिंदगी किदां जिउणी है सी, ये गुरु ग्रंथ साहब सानू सिखाउण आए हैं। पर जे पाठी पढ़ा मूंह जे टीचर मूंह पढ़ाए की समझाए, भी जे टीचर स्कूल का बोले ना मूंह पढ़ाए बच्चों को, दसो भला की बच्चे पढ़ जाएंगे? कोई बच्चा पढ़ सकता जो मूंह पाठ करे, जो पढ़ावे मूंह चुप करके बस इतना ही सिर हिलाई जाए बुल हिलाई जाए तो कुछ नहीं कर सकते, भावे तुम 15 साल जाई जो टीचर को, वो टीचर की वड्डी फोटो फ्रेम करके ला लो अपने घर, जिवें आपां लाईआं गुरु नानक साहिब दीआं फोटो फ्रेम करके ला लो, फोटो नूं धूफ भी दिया करो भी मैं इदां ही एमए कर जां, सिद्धी हुई इदां ही डॉक्टर बन जां, इदां ही वकील बन जां, फोटो नूं मत्था भी टेको धूफ भी ला दिओ हार भी पा दिओ सब कुछ करी जाओ, पर नहीं कुछ हो सकता जिन्ना चिर टीचर जो कह रहे हैं वो असीं सुणिआ समझिआ नहीं, तां तरक्की होएगी, ਤਾਂ ਸਾਡੀ ਬੁੱਧੀ ਦੀ ਡਿਵੈਲਪਮੈਂਟ ਹੋਣੀ ਹੈ। ਡਿਵੈਲਪ ਹੋਏ ਹੀ ਤਾਂ ਨਹੀਂ ਕਿਉਂਕਿ ਸੁਣਿਆ ਹੀ ਨਹੀਂ, ਆਵਾਜ਼ ਨਹੀਂ ਦੇਦੀ ਸੀ। ਟੀਚਰ ਦੀ ਫੋਟੋ ਤੇ ਲਾ ਲਈ ਜੋ ਗੁਰੂ ਨਾਨਕ ਸਾਹਿਬ ਕਹਿੰਦੇ ਸੀ ਸੁਣ ਨੂੰ ਤਿਆਰ ਨੇ। ਹੁਣ ਜੇ ਆਪਾਂ ਕੀ ਲਓ ਜੀ ਆਪਾਂ ਗੁਰੂ ਨਾਨਕ ਸਾਹਿਬ ਦਾ ਬਚਨ ਪੜ੍ਹਦੇ ਹਾਂ ਵਿਚਾਰਦੇ ਹਾਂ, ਤੇ ਮੈਂ ਬਹੁਤ ਥਾਵਾਂ ਤੇ ਸਟੇਜਾਂ ਤੇ ਜਦੋਂ ਗੁਰਬਾਣੀ ਦੀ ਵਿਚਾਰ ਕਰੀਏ ਮੈਨੂੰ ਬਹੁਤੇ ਸਟੇਜਾਂ ਵਾਲੇ ਕਹਿਣਗੇ ਬਾਬਾ ਜੀ ਤੁਸੀਂ ਸਿੱਧੀ ਸਾਖੀ ਸੁਣਾਇਆ ਕਰੋ, ਲੋਕਾਂ ਦਾ ਧਿਆਨ ਇਹਦੇ ਨਾਲ ਹੀ ਜੁੜਦਾ ਹੈ, ਸਿੱਧੀ ਦੀ ਗੱਲ ਸੁਣਾਇਆ ਕਰੋ, ਗੁਰਬਾਣੀ ਦੀ ਸਮਝ ਘੱਟ ਪੈਂਦੀ ਸਾਨੂੰ। ਲੈ ਵੇਖੋ ਜੇ ਜਿਹੜੇ ਬੰਦੇ ਦੀ ਸਾਨੂੰ ਸਮਝ ਹੀ ਨਹੀਂ ਪਈ ਉਹਦੇ ਨਾਲ ਪਿਆਰ ਕਰਾਂਗੇ ਨਾ, ਜਿਹਦੇ ਨਾਲ ਸਾਡਾ ਰਿਸ਼ਤਾ ਹੈ ਉਹਦੀ ਗੱਲਬਾਤ ਕਰਕੇ ਹੈ, ਪਿਆਰ ਤਾਂ ਹੀ ਪੈਂਦਾ। ਪਿਓ ਵੀ ਚੰਗਾ ਨਹੀਂ ਲੱਗਦਾ ਜੇ ਬੁਲਾਵੇ ਨਾ, ਗੱਲ ਹੀ ਨਾ ਕਰੇ, ਰਿਸ਼ਤੇ ਟੁੱਟ ਜਾਂਦੇ ਨੇ, ਸਮਝ ਹੀ ਨਹੀਂ ਆਈ, 4-5 ਸਾਲ ਫੋਨ ਨਾ ਕਰੇ ਕੋਈ ਇੱਕ ਦੂਜੇ ਨੂੰ, ਮੁੜ ਕੇ ਰਿਸ਼ਤਾ ਟੁੱਟ ਜਾਂਦਾ ਵੀ ਗੱਲਬਾਤ ਹੀ ਖਤਮ। ਸਤਿਗੁਰੂ ਕੀ ਕਹਿੰਦੇ ਆ, ਉਹ ਬਚਨ ਕੀ ਕਰਦੇ ਆ, ਅਸੀਂ ਧਿਆਨ ਨਾਲ ਸੁਣੀਏ ਸਮਝੀਏ ਸਾਡਾ ਰਿਸ਼ਤਾ ਤਾਂ ਹੀ ਪੱਕਾ ਹੋਣਾ। ਜੋ ਕਹਿੰਦੇ ਆ ਉਹਨੂੰ ਧਿਆਨ ਨਾਲ ਸੁਣ ਸਮਝ ਲਈਏ ਤੇ ਫਿਰ ਆਪੇ ਤਰੱਕੀ ਕਰੀਏ। ਪੜ੍ਹਾਈ ਪੜ੍ਹ ਰਹੇ ਆ, ਰੋਜ਼ ਨਵੀਂ ਤੋਂ ਨਵੀਂ ਗੱਲ ਪੜ੍ਹੀਏ, ਵੇਖਿਓ ਤਰੱਕੀ ਕਰਿਓ। ਮੇਰੀ ਗੱਲ ਹੁਣ ਧਿਆਨ ਨਾਲ ਸੁਣਿਓ, ਘਰਾਂ ਚ ਸਹਿਜ ਪਾਠ ਰੱਖੋ, ਸਹਿਜ ਪਾਠ ਰੱਖ ਕੇ ਨਾਲ ਅਰਥ ਕਰਨੇ ਸ਼ੁਰੂ ਕਰ ਦਿਓ, ਅਰਥ ਰੱਖ ਲਓ, ਪੋਥੀਆਂ ਲਿਆ ਕੇ ਰੱਖ ਲਓ, ਰੋਜ਼ ਵੇਖਿਆ ਕਰੋ ਵੀ ਅੱਜ ਮੈਂ ਗੁਰੂ ਜੀ ਤੋਂ ਕਿਹੜੀ ਗੱਲ ਸਿੱਖੀ, ਅੱਜ ਮੈਂ ਆਪਣੇ ਗੁਰੂ ਜੀ ਤੋਂ ਕਿਹੜੀ ਗੱਲ ਨਵੀਂ ਸਿੱਖੀ। ਗੁਰੂ ਗ੍ਰੰਥ ਸਾਹਿਬ ਆਪਾਂ ਸਾਰੇ ਤਜਰਬਾ ਕਰਕੇ ਵੇਖੋ, ਆਉਂਦੇ ਸਾਲ ਨੂੰ ਮਾਫ਼ ਕਰਨ ਨਾਲ ਬਹੁਤ ਸਮਝ ਪੈ ਜਾਏਗੀ। ਨਿੱਕੀਆਂ ਨਿੱਕੀਆਂ ਗੱਲਾਂ ਸੀ ਤੇ ਬੇਸਿਕ ਨੌਲੇਜ, ਅਜੇ ਮਾਫ਼ ਕਰਨਾ ਬੇਸਿਕ ਨੌਲੇਜ ਨਹੀਂ ਅਜੇ ਸਾਨੂੰ, ਅਜੇ ਤੇ ਬਹੁਤ ਥੱਲੇ ਆ, ਅਜੇ ਦਾਖਲਾ ਵੀ ਨਹੀਂ ਲਿਆ। ਰੋਜ਼ ਵੇਖੋ ਵੀ ਅੱਜ ਮੈਂ ਗੁਰੂ ਜੀ ਤੋਂ ਕੀ ਸਿੱਖਿਆ, ਅੱਜ ਵਾਲੇ ਦਿਨ ਮੈਂ ਕੀ ਸਿੱਖਿਆ। ਅਸੀਂ ਤੇ 1.5-2 ਘੰਟੇ 3 ਘੰਟੇ ਇੱਥੇ ਬਹਿ ਵੀ ਜਾਂਦੇ ਹਾਂ ਫਿਰ ਵੀ ਨਹੀਂ ਵੇਖਦੇ ਵੀ ਅੱਜ ਕੀ ਸਿੱਖਿਆ, ਗੱਡੀ 'ਚ ਬਹਿ ਕੇ ਕਦੇ ਨਹੀਂ ਸੋਚਿਆ ਵੀ ਅੱਜ ਕੀ ਸਿੱਖ ਕੇ ਆਇਆ,
ਅੱਜ ਐਤਵਾਰ ਗਏ ਸੀ ਵੀ ਕੀ ਸਿੱਖਿਆ ਗੁਰਦੁਆਰੇ ਗਏ ਕਿਉਂ ਸੀ ਫਿਰ ਕਹਿੰਦੇ ਲੰਗਰ ਚ ਦਾਲ ਬਣੀ ਸੀ ਗੋਭੀ ਬਣੀ ਸੀ ਗਾਜਰਾਂ ਬਣੀਆਂ ਸੀ ਰਾਇਤਾ ਬੜਾ ਸੋਹਣਾ ਸੀ ਖਾਇਆ ਇਹੀ ਕੁਝ ਕਰਨ ਗਏ ਆਪਾਂ ਗੁਰਦੁਆਰੇ ਅੱਜ ਕੱਲ੍ਹ ਤੇ ਪੀਜੇ ਵੀ ਪੀਜਾ ਵੀ ਚੱਲਦਾ ਲੰਗਰਾਂ ਚ ਤੇ ਮੈਂ ਕਿਹਾ ਸੀ ਇੰਗਲੈਂਡ ਦੇ ਇੱਥੇ ਤੇ ਪੈਥੇ ਦਾ ਨੀ ਪਤਾ ਇੰਗਲੈਂਡ ਚ ਗੁਰਦੁਆਰੇ ਨੇੜੇ ਨੇੜੇ ਨੇ ਇੱਧਰ ਨੀ ਜਾਣਾ ਇੱਧਰ ਚੱਲ ਜਾਓ ਨਾਲ ਨਾਲ ਇੱਕ ਸਟਰੀਟ ਤੇ ਦੋ ਦੋ ਗੁਰਦੁਆਰੇ ਵੀ ਹੈ ਤਿੰਨ ਤਿੰਨ ਵੀ ਇੱਕ ਕਿਲੋਮੀਟਰ ਵਿੱਚ ਕਈ ਦੋ ਦੋ ਗੁਰਦੁਆਰੇ ਆ ਜਾਂਦੇ ਆ ਤੇ ਫੋਨ ਕਰਕੇ ਪੁੱਛਣਗੇ ਵੀ ਅੱਜ ਕੀ ਬਣਿਆ ਜੀ ਲੰਗਰ ਗੁਰਦੁਆਰੇ ਕਾਲ ਲਾ ਲੈਂਦੇ ਉਹ ਦਾ ਦਿੰਦੇ ਨੇ ਅੱਜ ਆਹ ਸਬਜ਼ੀ ਬਣੀ ਹੈ ਉਹ ਇੱਧਰ ਨੀ ਜਾਣਾ ਦੂਜੇ ਗੁਰਦੁਆਰੇ ਫੋਨ ਕਰਿਆ ਅੱਜ ਕੀ ਬਣਿਆ ਬਾਜੇ ਜਿੱਥੇ ਪਸੰਦ ਦੀ ਸਬਜ਼ੀ ਬਣੀ ਗਈ ਉੱਥੇ ਮੱਥਾ ਟੇਕਣ ਜਾਂਦਾ ਆਹ ਸਿਸਟਮ ਹੈ ਅਸੀਂ ਇੱਥੇ ਆ ਕੇ ਕਿਉਂ ਨੀ ਸੋਚਿਆ ਵੀ ਅੱਜ ਅਸੀਂ ਕੀ ਸਿੱਖਿਆ ਅੱਜ ਐਤਵਾਰ ਗੁਰਦੁਆਰੇ ਗਏ ਅੱਜ ਮੈਂ ਨਵਾਂ ਕੀ ਲੈ ਕੇ ਆਇਆ ਵੀ ਅੱਜ ਮੈਂ ਕੀ ਸਿੱਖਿਆ ਹਰ ਐਤਵਾਰ ਸੋਚ ਸੋਚ ਕੇ ਆਓ ਵੀ ਕੁਝ ਸਿੱਖ ਕੇ ਆਉਣਾ ਤੇ ਤਾਂ ਹੀ ਤੇ ਸਿੱਖ ਆ ਸਿੱਖ ਸਾਡਾ ਨਾਂ ਹੈ ਅਸੀਂ ਸਿੱਖ ਕੌਮ ਹੈ ਸਿੱਖ ਹੈ ਸਿੱਖ ਤੇ ਸਿੱਖਦਾ ਹੀ ਰਹਿੰਦਾ ਸਿੱਖ ਤੇ ਸਿੱਖ ਹੈ ਬਸ ਸਿੱਖੀ ਗੱਲ ਹੈ ਤੇ ਆਪਾਂ ਨੇ ਅੱਜ ਵੀ ਸਿੱਖਣਾ ਸੀ ਪਰ ਦੋ ਘੰਟੇ ਲੰਘ ਜਾਂਦੇ ਨੇ ਇੱਦਾਂ ਹੀ ਇੱਥੇ ਤੇ ਕਹਿੰਦੇ ਬੜੀ ਤਰੱਕੀ ਹੈ ਇੱਕ ਇੱਕ ਮਿੰਟ ਬੜਾ ਕੀਮਤੀ ਹੈ ਆਹ ਸਰਕਾਰਾਂ ਤੁਹਾਨੂੰ ਇੱਕ ਇੱਕ ਮਿੰਟ ਦਾ ਹਿਸਾਬ ਲਾ ਲੈਂਦੇ ਨਾ ਵੀ $10 ਘੰਟੇ ਦੇ ਇੱਕ ਇੱਕ ਸੈਂਟ ਮਿਲਦਾ ਹੈ ਕਿੰਨੇ ਮਿੰਟ ਲਾਏ ਕਿੰਨੇ ਘੰਟੇ ਲਾਏ ਅੱਜ ਸਾਰਾ ਦਿਨ ਕੀ ਕੀਤਾ ਇੱਥੇ ਵੇਖੀਏ ਦੋ ਘੰਟੇ ਲਾ ਤੇ ਗੁਰਦੁਆਰੇ ਗਏ ਦੋ ਘੰਟੇ ਲਾ ਕੇ ਆਏ ਕੀ ਸਿੱਖਿਆ ਬਸ ਸੱਚੇ ਪਾਤਸ਼ਾਹ ਕਿਰਪਾ ਕਰਨ ਜੋ ਕਹਿੰਦੇ ਆ ਉਹ ਸਿੱਖ ਲਈਏ ਜੋ ਬਚਨ ਜੋ ਸਤਿਗੁਰੂ ਕਹਿੰਦੇ ਆ ਉਹਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰੀਏ ਫਿਰ ਜ਼ਿੰਦਗੀ ਬਦਲੇਗੀ ਫਿਰ ਅਸਲ ਤਰੱਕੀ ਹੋਏਗੀ ਨਹੀਂ ਤੇ ਉਹਨਾਂ ਚਿਰ ਭਾਵੇਂ ਜਿੰਨੇ ਮਰਜ਼ੀ ਮੱਥੇ ਟੇਕਦੇ ਰਹੀਏ ਕੁਛ ਨਹੀਂ ਬਣਨਾ ਅਖੰਡ ਪਾਠ ਬੜੇ ਕਰਾਉਂਦੇ ਆ ਪੂਰੇ ਸਤਿਗੁਰ ਕਿਰਪਾ ਕੀਤੀ ਸ਼ਾਦੀ ਦਾ ਦਿਨ ਆਇਆ ਸਤਿਗੁਰਾਂ ਦੇ ਧੰਨਵਾਦ ਵਾਸਤੇ ਅਖੰਡ ਪਾਠ ਕਰਾਇਆ ਅਖੰਡ ਪਾਠ ਦੇ ਕਮਰੇ ਅੱਗੇ ਟੈਲੀਵਿਜ਼ਨ ਚੱਲੇ ਸਾਰਾ ਟੱਬਰ ਟੀਵੀ ਮੂਹਰੇ ਸਤਿਗੁਰ ਦੀ ਰਹਿ ਕੇ ਗੱਲੇ ਆਹ ਹਾਲ ਹੈ ਮਹਾਰਾਜ ਕੋਲ ਤੇ ਬਹਿੰਦਾ ਹੀ ਕੋਈ ਨਹੀਂ ਜੇ ਗੁਰਦੁਆਰੇ ਪਾਠ ਕਰਾਵਾਂਗੇ ਗੁਰਦੁਆਰੇ ਕਰਾਉਂਦੇ ਨੇ ਕਈ ਪਾਠ ਉਹ ਲੰਗਰਾਂ ਵਿੱਚ ਬੈਠੇ ਰਹਿੰਦੇ ਨੇ ਪਾਠੀ ਕੋਲ ਫੇਰ ਨਹੀਂ ਬਹਿੰਦੇ ਗੁਰਦੁਆਰੇ ਦਰਬਾਰ ਸਾਹਿਬ ਨਹੀਂ ਬਹਿਣਾ ਸਾਰਾ ਹੀ ਮਿਸ ਕਰ ਦਿੱਤਾ ਕਹਿੰਦੇ ਇੱਕ ਮਿਸ ਨਹੀਂ ਕਰਨਾ ਸੀਰੀਅਲ ਇੱਕ ਟਾਈਮ ਵੇਖਣਾ ਹੀ ਵੇਖਣਾ ਨਸ਼ਾ ਹੈ ਕਈਆਂ ਨੂੰ ਬੀਬੀਆਂ ਨੂੰ ਨਸ਼ਾ ਹੀ ਹੈ ਸੀਰੀਅਲ ਦਾ ਹੋਰ ਕੀ ਬੰਦਿਆਂ ਨੂੰ ਗੱਲਾਂ ਕਰੀਏ ਬੰਦਿਆਂ ਨੂੰ ਨਸ਼ਾ ਹੈ ਟੀਵੀ ਤੇ ਨਸ਼ਾ ਹੈ ਟੀਵੀ ਵੇਖਣ ਦਾ ਵੀ ਨਸ਼ਾ ਹੈ ਟੀਵੀ ਤੇ ਟੀਵੀ ਵਰਗੀ ਬਿਮਾਰੀ ਹੈ ਨਸ਼ਾ ਇਹਦੇ ਤੋਂ ਬਚਣਾ ਚਾਹੀਦਾ ਕਿਸੇ ਤਰ੍ਹਾਂ ਦਾ ਵੀ ਨਸ਼ਾ ਨਾ ਲਾਓ ਵੀ ਧਿਆਨ ਹਿੱਲੇ ਰੱਬ ਵੱਲੋਂ ਉਧਰਲੇ ਪਾਸੋਂ ਸਾਡਾ ਧਿਆਨ ਟੁੱਟੇ ਕਿਸੇ ਤਰ੍ਹਾਂ ਦਾ ਨਸ਼ਾ ਨਾ ਲਾਓ ਅੱਧਾ ਘੰਟਾ ਉਹਨੂੰ ਵੇਖਣਾ ਹੈ ਅੱਧਾ ਘੰਟਾ ਗੁਰੂ ਨਾਨਕ ਜੀ ਨੂੰ ਵੇਖੋ ਗੁਰੂ ਗ੍ਰੰਥ ਸਾਹਿਬ ਤੋਂ ਗੁਰੂ ਨਾਨਕ ਜੀ ਨੂੰ ਵੇਖੋ ਗੁਰੂ ਅਰਜਨ ਦੇਵ ਜੀ ਨੂੰ ਵੇਖੋ ਦਰਸ਼ਨ ਕਰੋ ਉਹਨੂੰ ਵੇਖਣਾ ਗੁਰੂ ਅਰਜਨ ਦੇਵ ਜੀ ਨੂੰ ਵੇਖੋ ਦੋ ਘੰਟੇ ਘੰਟਾ ਲਾਓ ਫਿਰ ਆਨੰਦ ਆਵੇ ਸਾਹਮਣੇ ਵਾਲੋ ਗੁਰੂ ਅਰਜਨ ਦੇਵ ਜੀ ਨੂੰ ਸਾਹਮਣੇ ਵਾਹੋ ਜਦੋਂ ਅਸੀਂ ਬਾਣੀ ਗੁਰੂ ਸਤਿਗੁਰੂ ਦੀ ਪੜ੍ਹਦੇ ਹਾਂ ਉਹਨਾਂ ਦੇ ਬਚਨ ਸਮਝ ਆਉਂਦੇ ਨੇ ਨਾ ਏਦਾਂ ਲੱਗਦਾ ਕਿ ਸਾਹਮਣੇ ਹੀ ਬੈਠੇ ਨੇ ਇਹ ਹੈ ਪ੍ਰਗਟ ਗੁਰਾ ਕੀ ਦੇਹ ਕਰਕੇ ਮੰਨਣਾ ਪ੍ਰਗਟ ਗੁਰਾ ਕੀ ਦੇਹ ਪ੍ਰਗਟ ਕਰ ਲਓ ਗੁਰੂ ਨੂੰ ਦੇਹ ਹੀ ਏਦਾਂ ਲੱਗੇ ਸਾਹਮਣੇ ਆ ਗਏ ਇੰਨੇ ਬਜਟ ਵਿੱਚ ਆ ਕੇ ਪਾਠ ਕਰੀਏ ਇੰਨੇ ਇਕਾਗਰ ਹੋ ਕੇ ਪਾਠ ਕਰੀਏ ਇੰਨੇ ਰਸ ਵਿੱਚ ਕਰੀਏ ਵੀ ਏਦਾਂ ਲੱਗੇ ਗੁਰੂ ਨਾਨਕ ਸਾਹਿਬ ਪ੍ਰਗਟ ਹੋ ਗਏ ਇੰਨੇ ਸਹਿਜ ਨਾਲ ਇੰਨੇ ਟਕਾ ਨਾਲ ਬਾਣੀ ਪੜ੍ਹੀਏ ਇਹ ਹੈ ਪ੍ਰਗਟ ਕਰ ਲਿਆ ਸਿੱਖ ਨੇ ਸਤਿਗੁਰ ਨੂੰ ਸਾਹਮਣੇ ਵਾ ਲਿਆ ਸਾਹਮਣੇ ਵਾ ਕੇ ਏਦਾਂ ਰਸ ਆਉਂਦਾ ਹੈ ਪਰ ਵੇਖਣਾ ਹੀ ਨਹੀਂ ਫਿਰ ਪਾਠ ਕਰਾਉਣੇ ਬਹੁਤੇ ਘਰਾਂ ਵਿੱਚ ਵੀ ਤੇ ਬਹੁਤੇ ਫਿਰ ਇਹੀ ਕਹਿਣਗੇ ਪਾਠ ਕਰਾਉਂਦੇ ਹਾਂ ਜੀ ਘਰ ਪਵਿੱਤਰ ਹੋ ਜਾਂਦਾ ਹੈ ਘਰ ਪਵਿੱਤਰ ਹੋ ਗਿਆ ਚਲੋ ਹੋਰ ਨਹੀਂ ਕੁਝ ਪਾਠ ਤੇ ਨਹੀਂ ਸੁਣਿਆ ਕੋਲ ਬਹਿ ਕੇ ਬਾਣੀ ਤੇ ਨਹੀਂ ਸੁਣਦੇ ਕੋਲ ਬਹਿ ਕੇ ਪਰ ਘਰ ਦੇ ਪਵਿੱਤਰ ਹੁੰਦਾ ਹੈ ਕੀ ਪਵਿੱਤਰ ਹੁੰਦਾ ਹੈ ਸਾਡੇ ਦਰਵਾਜ਼ੇ ਪਵਿੱਤਰ ਹੁੰਦੇ ਫਰਸ਼ ਪਵਿੱਤਰ ਕਰਦੇ ਹਾਂ ਅਸੀਂ ਮੈਟ ਪਵਿੱਤਰ ਕੀਤਾ ਕਿਹੜੀ ਚੀਜ਼ ਪਵਿੱਤਰ ਕੀਤੀ ਹੈ ਜੇ ਬੰਦਾ ਪਵਿੱਤਰ ਨਾ ਹੋਏਗਾ ਉਹਨੇ ਸ਼ਾਮ ਨੂੰ ਫਿਰ ਗੰਦ ਪਾ ਦੇਣਾ ਮਹਾਰਾਜ ਜਾਣਗੇ ਬੋਤਲਾਂ ਫਿਰ ਲਈ ਜਾਏਗਾ ਪਵਿੱਤਰ ਕੀ ਹੋਇਆ ਦੱਸੋ
पवित्र ते तां होएगा जे बंदे दा मन पवित्र होएगा। सतगुरु की बाणी सुनेगा मन पवित्र होएगा। अपने ते आ रही बीबियां कोई नहीं जी घर पवित्र कर लो। पवित्र की होया शाम को फिर दंद पै गया। सवेरे महाराज आए सी शाम को सारा टब्बर बोतल फोड़ के बैठा। कर लो पवित्र केड़ी चीज पवित्र की। पवित्र ते कुछ भी नहीं होया उत्थे ही रह गया सारा कुछ। पर सतगुरु की बाणी नाल सी सुनदे साडा मन पवित्र हुंदा। जदों मन पवित्र होवे फिर शरीर पवित्र हुंदा है। जदों शरीर पवित्र हो जाए फिर घर आप ही पवित्र कर लेंगे। पवित्र कर लेना पवित्र बंदिया ने घर पवित्र करना है। तो कई इदा दे भी है वो इलाका पवित्र करने वास्ते भी तुर पेंदे है। पिंड भी पवित्र कर देंगे ने। चंगे विचार ने पिंड च समागम करके पिंड का ही भला कर देंगे क्योंकि वह आप पवित्र ने पिंड भी पवित्र करते हैं। कुछ पवित्र नहीं होया हुण तक। साडियां उमर लंघ गई खंड पाठ कराने पवित्र क्यों नहीं होया। पवित्र मन करना सी बाणी मन नू संबोधन है। ये साडे गुरु ने बंदे ने मनुख साडा मनुखी मन है ना साडे लई ने। हुण कुत्तियां गधियां नू बाणी नहीं समझ आउंदी पशुआं नू समझ नहीं आउंदी। इत्थे तुहाडे इत्थे दस दस लाख डॉलर के कुत्ते भी है ने गोरे मर के अपनी जायदाद कुत्ते दे नाम करा गए। दस लाख का कुत्ता दस एक मिलियन का कुत्ता एक मिलियन डॉलर है। इतने कोई ले आए वो कहे मैं तेन मत्था टिकाणा आप कहे ले जा कुत्ता नहीं अंदर जा सकता। ये नहीं बढ़ सकता अंदर ये तो आप ही कह सकते हैं। साडे मन नूं संबोधन है बाणी। धन गुरु ग्रंथ साहब सच्चे पातशाह की बाणी सुन पढ़ के अपना मन पवित्र करिए। जेड़े बंदे का मन पवित्र हो जाएगा घरों ने आपे पवित्र कर लेना उदा ही घर पवित्र। नहीं तो सवेरे पाठ चलेगा शाम को फिर सारा कुछ चलता रहेगा। गुरु साहब जाणगे उस घर के सब कुछ चलेगा। इस करके ध्यान नाल बाणी सुनिए बाणी पढ़िए फिर असल गल बने। सतगुरु जी की बाणी सुनिए पढ़िए मन पवित्र करिए। जो कहते हैं वो अपने हिरदे च वसा लईए। महाराज कहते ता भाई पापा तो मुक्ति मिलती है भाव माड़े कमां तो मुक्ति ता मिलती है ता सुरखरू होया जांदा जे को सिख गुरु सेती सतमुख हो गए। गुरु अमरदास सच्चे पातशाह कहते जे कोई बंदा सामने खलोना चाहता है अपने गुरु के भाव के सुरखरू होना चाहता है बदलों तो मुक्ति चाहता है इदा सामने जाना चाहता है परिवार होना चाहता है। ये कह लो परिवार होना चाहता है पास होना चाहता है वो करे की। गुरु अमरदास साहब जी के बचन के ध्यान ना देखो जरा जे को सिख गुरु सेती सन्मुख होवे होवे ता सन्मुख सिख कोई जियो रहे गुरु नाले। कहते दिलों गुरु नाल लगे जियो रहे गुरु नाले। दिलों लगे गुरु नाल शरीर करके नहीं दिलों लगे। दिल हो मोहब्बत जिन सही सच्चे दिलों प्यार करेगी। दिलों लगे फिर असल गल बनती जे परिवार होना चाहता। देखो अगे गुरु के चरण हृदय त्याए अंतर आत्मा संभाले अंदर संभाल लवे गुरु। गुरु के चरण अच्छा दसो गुरु ग्रंथ साहब के चरण कहते हैं अपने ते गुरु गुरु ग्रंथ साहब ने इतने लिखे गुरु के चरण। हुण आपां कहिंदे गुरु के चरण धो धो के पी लेने चाहिए पीने धो के पीओ। अच्छा गुरु ग्रंथ साहब के चरण के सानू लभदे नहीं किवें धोईए किवें पीईए दसो। पी लेने सतगुरु के बचन ध्याए चरण नहीं जाते ध्याए बचन ही जाते हैं। बचना नूं ध्याया जांदा बार बार विचारिया जांदा है। सतगुर दे बचन ध्याई ध्या लईए ये है सतगुर गुर के चरण हिरदे ध्याए ध्याईए। जो गुरु ग्रंथ साहब कहिंदे ने उहनूं अपने दिमाग च बिठा लईए ध्यान विच लियाईए अपने ध्यान विच सदा साडे माइंड विच सतगुर दे बचन चलदे रहने चाहीदे ने। वी मेरे गुरु जी इदां कहिंदे मेरे गुरु जी इदां कहिंदे
यह है गुरु के चरण। हम गुरु ग्रंथ साहब के चरण कई तो लत्ता माफ करना इदा पावे घुट दे भी ने कई कई बीबिया भी इदा पावे घुटन लगे जाके लत्ता भी बारे थक गए है लत्ता घुट रहे पावे लत्ता कि हासो हीनी गल बन जाएगी हासो हीनी गल ही है कि गल आप करने ये शब्द ब्रह्म है सत्कार करो करना चाहिए पर आ की गल बनी हुई लत्ता घुट रहे अच्छा कई तो रखड़ी वाले दिन रखड़ी भी बंद होती है पावे नाल पावे नाल रखड़ी भी लत्त बंद आए रखड़ी किदां दी गल असीं करने हासो ही नहीं लोग वेख के हसते ने साडे बंद एक बारी तो माफ करना इथों तक भी खबर सुनी है इन्हें भी गुरु ग्रंथ साहब के स्वरूप इदा के बना देने ने भी अखर कागज खराब नहीं हो सकता भावे स्नान भी करा लो एक असर रहेगी आ कुछ इदा के लग पे काम कर जिम्मे मूर्तियां इदा स्नान नहीं कराते कच्ची लस्सी आप भी कहने खुरे आप भी स्नान करा लो आ बस जो कहते मन लो ये असली दर्शन है क्योंकि जे असि गुरु ग्रंथ साहब जो कहते हैं मनिया ही नहीं इन्हों के असली दर्शन तो यही ने सतगुर नो सब को वेखदा जेता जगत संसार जिथे मुक्त ना हो शब्द ना करे ये बेनती मैं बहुत बार करता है कि पृथ्वी चंद गुरु अमरदास जी का दोतरा लगता है देह दे कोल ही रहिंदा सी गुरु रामदास जी का पुत्र लगता है गुरु अर्जन देव जी का भरा लगता है गुरु हरगोबिंद साहब का ताया लगता है पर बिरथी ही रह गया चार गुरुआं दीयां देहां दे दर्शन करके उहदा भला नहीं हो सकता देह नाल भला नहीं हुंदा भला हुंदा है जो सतगुरु बचन करते ने उहनूं मनीए शरीर नहीं भला कर सकता किसी का भला ते सतगुरु की विचारधारा करती है जेड़े जलादा ने मां नूं तवी ते पाया उन्होंने की दर्शन नहीं किए गुरु जी के जिन्हां सीस धड़ तों उतारिया जमालदीन वर्गे जलादा ने गुरु तेग बहादुर साहब से वार किया उन्हें भी दर्शन किए चंदू ने भी दर्शन किए वेख के नहीं जो कहते ने सतगुरु जी उन्होंने मन के भला होता साडा भी वेख के नहीं होना जिन्ना मर्जी जोर ला लीए वेख के गुरु ग्रंथ साहब भी आप ही कहते हैं सतगुरु को सब को वेखता सारे वेखते हैं जिंदा जगत संसार ये आप ही जवाब देते हैं डिठे मुक्त ना हो वेख के मुक्ति नहीं हो सकती वेख के मुक्ति नहीं हो सकती बंधना तो मुक्त नहीं होया जा सकता जिन्ना चिर सतगुरु की बाणी की विचार नहीं करते डिठे मुक्त ना हो गई जिचर शब्द ना करे जिन्ना चिर जो सतगुरु कहते मनिया नहीं ਉਹਨਾਂ ਚਿਰ ਮੁਕਤੀ ਨਹੀਂ ਹੋ ਸਕਦੀ ਉਹਨਾਂ ਚਿਰ ਗੱਲ ਨਹੀਂ ਬਣੇਗੀ ਇਸ ਕਰਕੇ ਸੰਗਤੇ ਜੋ ਸਾਡੇ ਸਤਿਗੁਰੂ ਕਹਿੰਦੇ ਨੇ ਉਹਨੂੰ ਹਿਰਦੇ 'ਚ ਧਿਆਈਏ ਗੁਰ ਕੇ ਚਰਨ ਹਿਰਦੇ 'ਚ ਧਿਆਏ ਫਿਰ ਸੰਭਾਲ ਕੇ ਕਿੱਥੇ ਰੱਖੀਏ ਅੰਤਰ ਆਤਮੈ ਸੰਭਾਲ ਕੇ ਹਾਲ ਕੀ ਹੈ ਇੱਕ ਕੰਨ ਦੁਆਰਾ ਸੁਣ ਲਿਆ ਦੂਸਰੇ ਕੰਨ ਦੁਆਰਾ ਕੱਢ ਦਿੱਤਾ ਹੁਣ ਇੱਧਰੋਂ ਸੁਣਨਾ ਹੈ ਇੱਧਰੋਂ ਕੱਢ ਦੇਣਾ ਹੈ ਗੁਰੂ ਭਾਵੇਂ ਸੱਚਾ ਵੀ ਹੋਵੇ ਕਬੀਰ ਸਾਹਿਬ ਕਹਿੰਦੇ ਨੇ ਗੁਰੂ ਕੁਝ ਨਹੀਂ ਕਰ ਸਕਦਾ ਜਦੋਂ ਸਿੱਖ ਜੀ ਘਾਟ ਹੈ ਸੱਚਾ ਸਤਿਗੁਰ ਕਬੀਰ ਸਾਚਾ ਸਤਿਗੁਰ ਕਿਆ ਕਰੇ ਜੋ ਸਿੱਖਾ ਮੈਂ ਚੂਕ ਅੰਧੇਖ ਨਾ ਲਗਈ ਜੋ ਬਾਸ ਵਧਾਈਏ ਫੂਕ ਬਾਸ ਵਿੱਚ ਕਹਿੰਦੇ ਫੂਕ ਮਾਰੋ ਦੂਜੇ ਪਾਸੇ ਨਿਕਲ बांस वाला हाल है बांस वाला हाल होने करके एक कान द्वारा सुन लेंगे दूसरे कान में निकली जाता है असर की होना असर की होएगा बांस वाला हाल है गुरु सच्चा भी होवे किन्ने कुछ नहीं कर सकता जब अगले की घाट है सुनना ही नहीं चाहता इतने कई गोरिया का भला हो गया इन्हों देशों च रहने वाले गोरिया के जीवन बढ़ गए इन्हों सुन सुन के हैरान हो जाएगा वेख के साडे सच्चे पातशाह की बाणी सुन के
ते गुरु सच्चा भी है पर जे अगला सिख ही नहीं इस गल इस पासे तुरना चाहुंदा ते कहिंदे गुरु भी कुछ नहीं कर सकदा। इस करके सतगुरु दे बचना नूं एक अंग द्वारा सुन के कढ़ीए ना अंतर आत्मा संभाले सतगुरु दे बचना नूं संभाल के रखी अंदर अपने अंदर संभाल के रखी। हां जी आप छट सदा रह परने गुर बिन अवर न जाने कोए अपना आप छट दईए सदा रह परने गुर पायण होइए गुर आश्रित होइए ए कह लो गुरु दे पल्ले पै जाइए अपना आप छट दईए ते अगे वेखो गुर बिन अवर न जाने कोए अपने गुरु तो बिना किसी होर नूं कुछ ना समझिए। आप सतगुरु की गल कोई सुना रहा है चंगा है प्यारा लगता है साडा भैन भरा कोई भी सुनावे चंगा है पर गुरु बिना असी किसी होर नूं नहीं जानते। ये नहीं कि चार एदियां भी सुन लिया चार ओदियां भी सुन लिया नहीं अपने गुरु तो बिना किसी होर नूं नहीं जानते असी सानू कोई होर उपदेश नहीं दे सकता सानू कोई गलत राह नहीं पा सकता कोई सानू पुठी पत नहीं पुठी पट्टी नहीं पढ़ा सकता अपने सतगुरु तो बिना असी किसे नूं नहीं जानते। गुर बिन अवर ना जाना कोए जेड़ा यह काम करेगा सतगुरु के बचना नूं अंदर संभालेगा सतगुरु के पल्ले पै जाएगा सतगुरु तो बिना किसे होर नूं कुछ नहीं जानेगा ते सच्चे पातशाह कहिंदे उहदे ते कृपा हो जाएगी। लास्ट पंक्ति कहे नानक सुनो संतो शांति मिल जाएगी जेड़ा सतगुरु दे बचन हिरदे च ध्यानेगा बसा लेगा जो कहिंदे ने मनना शुरू कर देगा ते आपां ते मत्थे लाई फिरदे आपां किथे मनने मन दे कहिंदे ने गीत नहीं सुनने आपां कहिंदे जेड़ा नवां आवे जरूर सुनना है क्यों नहीं सुनना सारा सारा दिन टीवी अगे बैठे रहना वीकेंड ते सारे सुनने ने कोई फिल्म छड़नी नहीं आपां कहिंदे अपने गुरु नाल मत्था नहीं लाया ते होर की है वेखो मेरे मोहन सरबणी इह ना सुनाए महाराज कहिंदे ने मेरे कन्नां च आवाज ही ना पवे ਸਾਕਤ ਗੀਤ ਨਾਦ ਧੁਨ ਗਾਵਤ ਬੋਲਤ ਬੋਲ ਅਜਾਏ ਇਹ ਅਜਾਈ ਜਾਣ ਵਾਲੇ ਗੀਤ ਨੇ ਜਿਹੜੇ ਦੁਨੀਆਂ ਦੀ ਸੋਭਾ ਹੈ ਇਹ ਮੇਰੇ ਕੰਨਾਂ ਵਿੱਚ ਨਾ ਪਵੇ ਸਾਡੇ ਗੁਰੂ ਜੀ ਕਹਿੰਦੇ ਉਹਦਾ ਅਸਰ ਸਾਡੇ ਮਨ ਤੇ ਹੋਏਗਾ ਹੁਣ ਸਤਿਗੁਰੂ ਕਹਿੰਦੇ ਨੇ ਨਹੀਂ ਸੁਣਨੇ ਆਪਾਂ ਕਹਿੰਦੇ ਛੱਡਣਾ ਹੀ ਕੋਈ ਨਹੀਂ ਫਿਰ ਗੁਰੂ ਨੂੰ ਮੱਥਾ ਟੇਕਿਆ ਕਿ ਗੁਰੂ ਨਾਲ ਮੱਥਾ ਲਾਇਆ ਜਿਹੜਾ ਗੁਰੂ ਨਾਲ ਹੀ ਮੱਥਾ ਲਾਵੇ ਉਹਨੂੰ ਕਿੱਥੋਂ ਸ਼ਾਂਤੀ ਆ ਸਕਦੀ ਦੱਸੋ ਜਿਹੜਾ ਸਤਿਗੁਰੂ ਦੀ ਗੱਲ ਹੀ ਕੋਈ ਨਹੀਂ ਮੰਨਦਾ ਹਰੇਕ ਗੱਲ 'ਚ ਗੁਰੂ ਨਾਲ ਮੱਥਾ ਲਾ ਕੇ ਬਹਿ ਜਾਂਦਾ ਮਹਾਰਾਜ ਰੋਕਦੇ ਨੇ ਆਪਾਂ ਕਿਹਨੇ ਕਰਾਂਗੇ ਜਿਹੜੇ ਬਸ ਰੋਕਿਆ ਹੈ ਆਪਾਂ ਰੁਕੀਏ ਤੁਹਾਡੇ 'ਚ ਜਿਹੜੇ ਗੁਰਮੁਖਾਂ ਦੇ ਘਰਾਂ ਵਿੱਚ ਗੁਰਬਾਣੀ ਤੋਂ ਬਿਨਾਂ ਕੁਛ ਨਹੀਂ ਚੱਲਦਾ ਉਹਨਾਂ ਘਰਾਂ 'ਚ ਸ਼ਾਂਤੀ ਵੀ ਹੈ ਟਕਾ ਵੀ ਹੈ ਪਰ ਜਿਹਨੇ ਗੁਰਦੁਆਰੇ ਆਉਣ ਲੱਗਿਆ ਕਿਰਪਾਨ ਉੱਤੋਂ ਦੀ ਪਾ ਲੈਣੀ ਹੈ ਤੇ ਉਹਦਾ ਕੰਮ ਸਾਰੇ ਪੁੱਠੇ ਕਰਨੇ ਨੇ ਫਿਰ ਕਿੱਥੇ ਸ਼ਾਂਤੀ ਆਏਗੀ ਕਿਵੇਂ ਭਲਾ ਹੋ ਸਕਦਾ ਫਿਰ ਗੁਰਦੁਆਰੇ ਆਉਣ ਲੱਗਿਆ ਕਿਰਪਾਨ ਉੱਪਰ ਦੀ ਪਾ ਲਓ ਦਾੜਾ ਛੱਡ ਲਓ ਪੂਰਾ ਪੂਰੇ ਗੁਰਸਿੱਖ ਬਣ ਗਏ ਜੀ ਅਸੀਂ ਤੇ ਕੰਮ ਸਾਰੇ ਮਾੜੇ ਕਰਨੇ ਨੇ ਉਲਟ ਕਰਨੇ ਨੇ ਜਿੱਧਰੋਂ ਰੋਕਦੇ ਨੇ ਰੁਕੇ ਨਹੀਂ ਜਿੱਧਰ ਲਾਇਆ ਲੱਗੇ ਨਹੀਂ ਸਿੱਖ ਦਾ ਫਰਜ਼ ਹੈ ਆਪਣੇ ਗੁਰੂ ਅੱਗੇ ਬਚਨਾ ਅੱਗੇ ਮੱਥਾ ਟੇਕੇ ਮੱਥਾ ਲਾਏ ਨਾ ਅੜੇ ਨਾ ਤੇ ਰੋਜ਼ ਤੇ ਪੜ੍ਹਦੇ ਅੜੇ ਬੋਲੋ ਜੀ ਅੜੇ ਤੇ ਆਪਾਂ ਵੀ ਤੇ ਅੜੇ ਹੀ ਆ ਨਹੀਂ ਮੰਨਣੀ ਆਪਾਂ ਸਾਰੇ ਅੜੇ ਹੀ ਆ ਨਾ ਜੀ ਨਾ ਅਸੀਂ ਨਹੀਂ ਮੰਨਦੇ ਐਤਵਾਰ ਨੂੰ ਪਤਾ ਲੱਗ ਜਾਏ ਨੇੜੇ ਕੌਣ ਵਾਲੇ ਆਏ ਆ ਪੰਜ ਚਾਰ ਇਕੱਠੇ ਆ ਪੰਜ ਇਕੱਠੇ ਗੁਰਦੁਆਰੇ ਜਾਣਾ ਉਹਨਾਂ ਦੀ ਟਿਕਟ ਲੈ ਕੇ ਜਾਵਾਂਗੇ ਇੱਥੇ ਲੰਗਰ ਵੀ ਫ੍ਰੀ ਲੰਗਰ ਵੀ ਫ੍ਰੀ ਹੈ ਇੱਥੇ ਪੈਸਾ ਕੋਈ ਨਹੀਂ ਲੱਗਦਾ ਇੱਥੇ ਇੱਕ ਡਾਲਰ ਮੱਥਾ ਟੇਕੋ ਏਦਾਂ ਹੀ ਕਰਦੇ ਆ ਇੱਕ ਇੱਥੇ ਰੱਖ ਦਿਓ ਇੱਕ ਉੱਥੇ ਰੱਖ ਦਿਓ ਏਦਾਂ ਹੀ ਕਰਦੇ ਦੋ ਡਾਲਰ ਨਾਲ ਹੀ ਸਰ ਜਾਂਦਾ ਦੋ ਨਾਲ ਹੀ ਸਰ ਜਾਂਦਾ
एक मार मोथा देख लियो कि रागी अंदर दियो रागी लगा है ढाडी लगा है कथा बात के लगा है पर दो डांत रगड़ ली जो कोई इदा ही करते आप ते कई कोई वैसे तो गल लेंदा ना समझियो मैं कई कोई वेखदा ना वी ढेर लगा वेख के ते इदा लगदा वी ते बड़ा पैसा इकट्ठा हो गया जो कई बारी तो दर्शन के कहते बाबा 300 ते मैं हैरान हुंदा है वी ढेर इदा वो है डालर डालर ना लगदा इदा कि बड़ा वड्डा ढेर लग गया ते दो डालर ना सरदा ना वेखो एक डालर उत्थे रखिया इत्थे रख दिता चलो जी कीर्तनी लगे आ दो घंटे ते सर गया उत्थे 50-50 दी टिकट वध भी के नहीं हुई इन्नी हुई 50 दी टिकट कोई 100 दी टिकट ते मत्थे ते पूरे लांदे आ फिर अड़ांगे ते चढ़ांगे प्यारे घर वड्डे बणावांगे अंदरों टुट जांगे घर वड्डे बणी जांगे अंदरला घर ढही जाएगा केड़ा घर सुख वसिया ओ घर जिहदे बारे गुरबाणी च लिखी है ओ घर ढह गया बाहर बण गए जिहदे विच असी जाणा सी अखा बंद करके इदां उहदे ढाया पिया आपां अंदर ते महल है ही नहीं मन मंदिर है ही नहीं मंदिर ते ढाया पिया बचन दे के नहीं मनदे जो कहिंदे ने मनना ही नहीं पुठे चलना है हरेक काम पुठा ही करना है दसो बड़ा शांति आ सकती अरके चढ़ा गए चढ़ रहे हैं साडा हाल है घर वड्डे ने अंदरों चढ़े पए हैं इन्हां देशां विच आके भी मैं वेख्या है इंडिया विच लोकी भुब्बा मार के नहीं रोंदे इत्थे रोंदे वेखे इन्हां देशां च सियाणे सियाणे बंदे रोंदे वेखे पर वेखो किन्नियां मुसीबतां किन्ने दुख अपने आप उत्ते चले सतगुरां ने पर क्यों चल गए तवी ते बह के अंदरले घर च चले जांदे सी अखा बंद करके केड़ा घर जी देखो जह दर आवत जाते हो पढ़ो जन कबीर जह दर आवत जाते हो हट के नाही कोई सो दर कैसा छोड़िए कैसे सो दर कैसे छोड़िए जो दर ऐसा ओ दर है ਕਹਿੰਦੇ ਜਦੋਂ ਮਰਜ਼ੀ ਅੱਖਾਂ ਬੰਦ ਕਰੋ ਜਦੋਂ ਮਰਜ਼ੀ ਜਾਓ ਅੰਦਰਲੇ ਦਰ ਬੜਾਪਾ ਹਰਿਮੰਦਰ ਸਾਹਿਬ ਨਹੀਂ ਜਾ ਸਕਦੇ ਕਿੰਨੀ ਟਿਕਟ ਲੱਗੇਗੀ ਉੱਥੇ ਜਾ ਕੇ ਰਿਸ਼ਤੇਦਾਰਾਂ ਵੀ ਘਿਰੇ ਰਹਿੰਦੇ ਟਾਈਮ ਵੀ ਨਹੀਂ ਲੱਗਦਾ ਅੱਛਾ ਇਹ ਦਰ ਐਸਾ ਹੈ ਜਦੋਂ ਮਰਜ਼ੀ ਅੱਖਾਂ ਬੰਦ ਕਰਕੇ ਉਹ ਜਿਹੜਾ ਮਨ ਮੰਦਰ ਬਣ ਜਾਂਦਾ ਨਾ ਜਦੋਂ ਉਹ ਘਰ ਸੁੱਖ ਵਸਿਆ ਜਦੋਂ ਹੋ ਜਾਂਦਾ ਹੈ ਅੰਤਰ ਆਤਮਾ ਬਚਨ ਸੰਭਾਲ ਸੰਭਾਲ ਕੇ ਅੰਦਰ ਫਿਰ ਐਸਾ ਮਹਿਲ ਬਣਦਾ ਹੈ ਜਦੋਂ ਮਰਜ਼ੀ ਜਾ ਜਦੋਂ ਮਰਜ਼ੀ ਆ ਤੈਨੂੰ ਰੋਕਣਾ ਕਿਸੇ ਨੇ ਪਰ ਅੰਦਰਲਾ ਤੇ ਢਾਇਆ ਪਿਆ ਅੰਦਰੋਂ ਤੇ ਚੜੇ ਪਏ ਆ ਅੰਦਰ ਤੇ ਘਰ ਹੈ ਹੀ ਕੋਈ ਨਹੀਂ ਖੰਡਰ ਬਣਿਆ ਪਿਆ ਸਾਰੇ ਰਸ ਕਿੱਥੇ ਆ ਤੁਹਾਡੇ ਬੱਚਿਆਂ ਦੇ ਵਿੱਚ ਵੇਖਦਾ ਅੱਗੇ ਆਉਣ ਵਾਲੇ ਬੱਚੇ ਜਿਹੜੇ ਆ ਕਈ ਕੀਰਤਨ ਕਰਦੇ ਸ਼ਾਂਤ ਨੇ ਜਿੰਨੇ ਕਹਿੰਦੇ ਸ਼ਾਂਤ ਨੇ ਅੱਗੇ ਵਾਲੇ ਆ ਜਿਹੜੇ ਜਿੰਨੇ ਹੈ ਸਿੱਖ ਥੋੜੇ ਆ ਥੋੜੇ ਥੋੜੇ ਆ ਜੁੜੇ ਪਰ ਉਹਨਾਂ ਨੂੰ ਵੇਖ ਕੇ ਚੰਗਾ ਲੱਗਦਾ ਹੈ ਵੀ ਹਾਂ ਇਹਨਾਂ ਨੂੰ ਕੁਝ ਸਮਝ ਆ ਰਹੀ ਹੈ ਇਹ ਚੰਗੇ ਨੇ ਕਿਉਂਕਿ ਅੰਦਰ ਸ਼ਾਂਤੀ ਹੈ ਮਨ ਸਾਫ਼ ਹੈ ਪਰ ਸੱਚੇ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ ਅਸੀਂ ਉਹ ਜੋ ਸਤਿਗੁਰੂ ਬਚਨ ਕਰਦੇ ਨੇ ਉਹਨੂੰ ਆਪਣੇ ਅੰਦਰ ਵਸਾ ਲਈਏ ਮੰਨ ਲਈਏ ਜਦੋਂ ਘਰ ਸੁੱਖ ਵਸੇਗਾ ਹਿਰਦੇ ਚ ਬਾਹਰ ਦੇ ਸੁੱਖ ਤਾਂ ਹੀ ਚੰਗੇ ਲੱਗਣਗੇ ਭਾਈ ਨਹੀਂ ਤੇ ਅਮਰੀਕਾ ਵੱਡ ਖਾਣ ਨੂੰ ਪਏਗਾ ਆ ਜਿਹੜਾ ਅਮਰੀਕਾ ਹੈ ਨਾ ਇਹ ਸੋਹਣਾ ਨਹੀਂ ਲੱਗੇਗਾ ਸੋਹਣਾ ਬੜਾ ਪਰ ਸੋਹਣਾ ਨਹੀਂ ਲੱਗੇਗਾ ਬਾਹਰ ਸ਼ਾਂਤੀ ਰਹੇਗੀ ਅੰਦਰੋਂ ਤਰਸਾਂਗੇ ਇਹ ਮੈਂ ਬੇਨਤੀ ਇਸ ਵਾਰੀ ਬਹੁਤ ਸਟੇਜਾਂ ਤੇ ਕੀਤੀ ਹੈ ਸਾਨੂੰ ਲੱਗਦਾ ਹੈ ਬੰਦਾ ਬੈੱਡ ਤੇ ਪਿਆ ਹੈ ਉਹ ਇੱਥੇ ਬਹੁਤੇ ਚਿੰਤਾ ਤੇ ਮੰਜੀ ਤੇ ਹੀ ਪਏ ਨੇ ਬੈੱਡ ਤੇ ਕੋਈ ਕੋਈ ਸੌਂਦਾ ਚਿੰਤ ਖਟੋਲਾ ਵਾਣ ਦੁੱਖ ਇੱਥੇ ਚਿੰਤਾ ਦੀ ਮੰਜੀ ਤੇ ਲੋਕੀ ਬਹੁਤੇ ਪੈਂਦੇ ਆ ਬੈੱਡ ਤੇ ਕਿਹੜਾ ਸੌਂਦਾ ਹੈ ਕੋਈ ਕੋਈ ਬੈੱਡ ਤੇ ਸੌਂਦਾ ਹੈ
चिंता ही चिंता, चिंता ही चिंता, किवें ना किवें मेरी टौर बन जाए, किवें ना किवें दुनिया मेनू जाने, किवें ना किवें बस कट्ठा करके बच्चियां दे ढिड च भरदे आ, इना सिर किस्ता ना कोई रहन, इन्नी चिंता इन्नी चिंता, कहिंदे चिंत खटोला वाण दुख बिरह विशावन लेव एहो हमारा जीवना। तो साहेब सच्चे वेख आ वेख साडा हाल, चिंता दिया मंजी ते चिंता दी मंजी ते पए सानू एवें लगदा है। लवा धारना नाल इसे बाणी दी पंक्ति नू गाओ नाल नाल के। मैं किया ना बाणी गाइए ते सुनिए फिर रस आउंदा है। ਆਪਾਂ ਸਾਰੇ ਕਹਿੰਦੇ ਜਦੋਂ ਗੁਰਦੁਆਰੇ ਜਾਂਦੇ ਹਾਂ ਕੀਰਤਨ ਦਾ ਬੜਾ ਆਨੰਦ ਹੁੰਦਾ ਹੈ, ਤੇ ਘਰ ਹੀ ਕੀਰਤਨ ਕਰਿਆ ਕਰੋ, ਬਾਣੀ ਦਾ ਸਵੇਰੇ ਕੀਰਤਨ ਹੀ ਕਰਿਆ ਕਰੋ, ਜਿਵੇਂ ਆਉਂਦਾ ਗਾਇਆ ਕਰੋ, ਬਾਣੀ ਨਿਤਨੇ ਆਨੰਦ ਚ ਕਰੋ, ਹੌਲੀ ਹੌਲੀ ਗਾ ਗਾ ਕੇ ਰਸ ਲੈ ਕੇ, ਰਸ ਲੈ ਕੇ। ਤੂੰ ਸਾਹਿਬ ਸੱਚੇ ਵੇ ਇਹੋ ਹਮਾਰਾ ਖਟੋਲਾ ਵਾਰ ਦੁੱਖ ਫਿਰ ਹੈ ਵਿਸ਼ਾਵਣ ਲੈ। ਅੱਛਾ ਫਿਰ ਪਤਾ ਕੀ ਕਾਮ ਹੈ, ਜਦੋਂ ਬਾਣੀ ਨੂੰ ਸਮਝਣ ਲੱਗ ਗਏ, ਅਸੀਂ ਸੰਭਾਲਣ ਲੱਗ ਗਏ ਆਪਣੇ ਅੰਦਰ ਆਨੰਦ ਪਾਇਆ ਮੇਰੀ ਮਾਏ, ਫਿਰ ਕਹਾਂਗੇ ਕਿਉਂ ਆਨੰਦ ਆਇਆ, ਮੈਂ ਹੁਣ ਪਾ ਲਿਆ ਹੈ, ਅੱਗੇ ਪਾਇਆ ਨਹੀਂ ਸੀ, ਅੰਦਰ ਤੇ ਦੱਸਿਆ ਹੀ ਨਹੀਂ ਸੀ, ਉਦੋਂ ਹੀ ਮੱਥੇ ਟੇਕ ਲਏ ਰਮਾਲੇ ਦੇ ਸੀਗੇ, ਚੌਲ ਸਾਹਿਬ ਦੇ ਸੀਗੇ, ਹੁਣ ਗੁਰੂ ਨਾਨਕ ਨੂੰ ਬੋਲਦੇ ਆ ਸੁਣ ਲਿਆ, ਹੁਣ ਅਸਰ ਹੋ ਗਿਆ ਮਨ ਤੇ, ਫਿਰ ਕਹਾਂਗੇ ਆਪਾਂ ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਆਨੰਦ ਪਾਇਆ ਮੇਰੀ ਮਾਏ ਸਤਿਗੁਰੂ।
सच्चा ज्ञान पा लिया, अकल आ गई, हुण जिउण दा ढंग आ गया, पता लग गया भाई, समझ आ गई। इस करके हुण ते चिंता भी बंदी ते पए आ, फिर कहांगे आनंद आ गया, सतगुरु नूं पा लिया, पता लग गया। ਵੱਡਿਆਂ ਵੱਡਿਆਂ ਦੁੱਖਾਂ ਨਾਲ ਮੁਕਾਬਲਾ ਕਰਨ ਦਾ ਤਰੀਕਾ ਸਾਡੇ ਗੁਰੂ ਜੀ ਨੇ ਸਾਨੂੰ ਸਿਖਾਇਆ, ਜਾਂਚਾਂ ਸਿਖਾਈਆਂ ਨੇ। ਵੱਡੀਆਂ ਵੱਡੀਆਂ ਮੁਸੀਬਤਾਂ ਆਉਂਦੀਆਂ ਰਹੀਆਂ ਨੇ, ਕਲਗੀਆਂ ਵਾਲੇ ਸੱਚੇ ਪਾਤਸ਼ਾਹ ਛੋਟੀ ਉਮਰ ਵਿੱਚ ਸਨ, ਜਦੋਂ ਪਟਨੇ ਦੀ ਧਰਤੀ ਤੇ, ਪਟਨਾ ਸਾਹਿਬ ਦੀ ਧਰਤੀ ਤੇ ਭਾਗ ਜਾਗੇ, ਜਿਹਦੇ ਵਿੱਚ ਅੱਜ ਅੱਲਾਹ ਦਾ ਨੂਰ ਆਇਆ। ਵੰਡਣ ਲਈ ਗਿਆਨ ਮਨੁੱਖਤਾ ਨੂੰ ਵਾਹਿਗੁਰੂ, ਅਨੰਤ ਕਲਾ ਲੈ ਕੇ ਠਾਕੁਰ ਆਪ ਚੜਿਆ, ਭਗਤੀ ਸ਼ਕਤੀ ਦੇ ਨਾਲ ਭਰਪੂਰ। ਜਿਹੜੇ ਡਾਢੇ ਮਜ਼ਲੂਮਾਂ ਤੇ ਜ਼ੁਲਮ ਕਰਦੇ, ਕੱਢਣ ਉਹਨਾਂ ਦੇ ਮਨੋਂ ਗਰੂਰ ਆਇਆ। ਸ਼ੀਸ਼ੇ ਵਾਂਗਰਾ ਕਰੇਗਾ ਸਾਫ਼ ਉਸਨੂੰ, ਜਿਹਦੇ ਹਿਰਦੇ ਤੇ ਪਾਪਾਂ ਦਾ ਗੂਰ ਆਇਆ। ਲੱਖ ਲੱਖ ਮੁਬਾਰਕਾਂ ਸੰਗਤਾਂ ਨੂੰ, ਹਰ ਗੋਬਿੰਦ ਦੇ ਨੂਰ ਦਾ ਨੂਰ ਹੈ। ਗੁਰੂ ਹਰਗੋਬਿੰਦ ਸਾਹਿਬ ਦੇ ਲੱਖਦੇ ਜਿਗਰ ਨੂਰ, ਗੁਰੂ ਤੇਗ ਬਹਾਦਰ ਸਾਹਿਬ ਨੂਰ ਦਾ ਨੂਰ, ਗੁਰੂ ਗੋਬਿੰਦ ਸਿੰਘ ਹਰਗੋਬਿੰਦ ਦੇ ਨੂਰ ਦਾ ਨੂਰ ਹੈ। ਤੇ ਜਦੋਂ ਪਟਨੇ ਦੀ ਧਰਤੀ ਤੇ ਸਤਿਗੁਰੂ ਖੇਡਦੇ ਸੀ, ਸਤਿਗੁਰਾਂ ਦੇ ਬਾਲ ਚੋਜ ਬੜੇ ਪਿਆਰੇ ਸੀ, ਖੇਡਾਂ ਦੇ ਵਿੱਚ ਵੀ ਉਹਨਾਂ ਨੇ ਬੜੀ ਸਿੱਖਿਆ ਦਿੱਤੀ। ਜ਼ਿੰਦਗੀ 'ਚ ਜੋ ਜੋ ਕੀਤਾ ਸਾਡੇ ਲਈ ਬੜਾ ਵੱਡਾ ਉਪਦੇਸ਼ ਹੈ। ਅਸੀਂ ਮਾਛੀਵਾੜਾ ਸਾਹਿਬ ਮੱਥਾ ਟੇਕੀਏ, ਜ਼ਰੂਰ ਸਿੱਖੀਏ ਵੀ ਸਾਨੂੰ ਕਹਿ ਕੇ ਕੀ ਗਏ। ਅਸੀਂ ਪਰਿਵਾਰ ਵਿਛੋੜੇ ਜਾਈਏ, ਵੇਖੀਏ ਮਨ ਨੇ ਇੱਥੇ ਉਪਦੇਸ਼ ਕੀ ਦਿੱਤਾ। ਸਰਸਾ ਦੇ ਕੰਢੇ ਤੇ ਪਰਿਵਾਰ ਵਿਛੜਿਆ, ਸਰਸਾ ਦੇ ਕੰਢੇ ਤੇ ਵੀ ਨਿਤਨੇਮ ਕਰਕੇ ਸਾਡੇ ਲਈ ਪੂਰ ਨੇ ਪਾਤੇ। ਖਾਲਸਾ ਜੀ ਭਿਆਨਕ ਤੋਂ ਭਿਆਨਕ ਸਮਾਂ ਭਾਵੇਂ ਤੁਹਾਡੇ ਤੇ ਆ ਜਾਏ, ਨਿਤਨੇਮ ਨਾ ਛੱਡਿਓ, ਇਹ ਸਾਡੇ ਲਈ ਪੂਰ ਨੇ ਪਾਏ। ਸਰਸਾ ਦੇ ਕੰਢੇ ਤੇ ਵੀ ਨਿਤਨੇਮ ਕੀਤਾ, ਜਾਚਾਂ ਸਿਖਾਉਣ ਲਈ, ਸਾਨੂੰ ਅਗਲ ਦੇਣ ਲਈ ਹੈ, ਸਾਨੂੰ ਦੱਸਿਆ। ਫਿਰ ਵੇਖੋ ਜਿੱਥੇ ਜਿੱਥੇ ਗੁਰੂ ਜੀ ਜਾਂਦੇ ਨੇ, ਪੂਰ ਨੇ ਪਾ ਗਏ। ਹਰੇਕ ਗੱਲ ਵਿੱਚ ਬੜੀ ਰਮਜ ਹੈ, ਸਤਿਗੁਰੂ ਵੀ ਹਰੇਕ ਗੱਲ ਵਿੱਚ ਰਮਜ ਸੀ, ਬੁੱਝਣੀ ਪੈਂਦੀ ਸੀ। ਧਿਆਨ ਰੱਖਿਓ ਇੱਕ ਗੱਲ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵੀ ਬੁੱਝਣਾ ਪਏਗਾ, ਬੁਝਾਰਤ ਨਹੀਂ ਹੁੰਦੀ। ਸ਼ਬਦਾਰਥ ਤੇ ਹੈ ਨੇ, ਸਿੱਧੇ ਸਪਸ਼ਟ ਹੋ ਜਾਣਗੇ, ਪਰ ਬੁੱਝਣਾ ਪਏਗਾ ਕਹਿੰਦੇ ਕੀ ਨੇ, ਜਿਹਨੂੰ ਅਸੀਂ ਭਾਵ ਅਰਥ ਕਹਿੰਦੇ ਹਾਂ। ਭਾਵ ਅਰਥ ਤੇ ਬੁੱਝਣੇ ਪੈਂਦੇ ਨੇ, ਸ਼ਬਦਾਰਥ ਤੇ ਹੋ ਜਾਏਗਾ। ਜਿਵੇਂ ਹੁਣ ਆਪਾਂ ਰਾਤ ਦੇ ਦਵਾਰ ਚ ਬੇਨਤੀ ਕੀਤੀ ਸੀ, ਐਗਜੈਂਪਲ ਦੇ ਤੌਰ ਤੇ ਵੇਖੋ, ਗੁਰਬਾਣੀ ਚ ਲਿਖਿਆ, ਖਸਮ ਮਰੈ ਤਾਂ ਨਾਰ ਨਾ ਰੋਵੈ, ਉਸ ਰਖਵਾਰਾ ਔਰੋ ਹੋਵੇ। ਵੀ ਜਦੋਂ ਖਸਮ ਮਰਦਾ ਹੈ, ਕਹਿੰਦੇ ਨਾਰ ਨਹੀਂ ਰੋਂਦੀ, ਕਿਉਂ ਨਹੀਂ ਰੋਂਦੀ? ਕਹਿੰਦੀ ਉਹਨੂੰ ਮਰ, ਕਹਿੰਦੇ ਉਹਨੂੰ ਸਾਂਭਣ ਵਾਲਾ ਹੋਰ ਕੋਈ ਹੈ। ਤੇ ਸ਼ਬਦਾਰਥ ਤੇ ਇਹੀ ਬਣ ਗਿਆ, ਪਰ ਬੁੱਝਣਾ ਪਏਗਾ ਵੀ ਗੁਰੂ ਜੀ ਕਹਿੰਦੇ ਕੀ। ਅਸਲ ਚ ਬੁੱਝ ਕੇ ਗੱਲ ਬਣਦੀ ਹੈ, ਮਹਾਰਾਜ ਦੇ ਬਚਨਾਂ ਨੂੰ ਬੁੱਝਣਾ ਪੈਂਦਾ ਹੈ, ਹਰੇਕ ਬਚਨ ਨੂੰ ਬੁੱਝਣਾ ਪਏਗਾ। ਅਭਿਆਸੀ ਸਿਮਰਨ ਵਾਲਾ, ਪਿਆਰ ਕਰਨ ਵਾਲਾ ਬੁੱਝਦਾ, ਜਿਹਨੂੰ ਅਸੀਂ ਭਾਵ ਅਰਥ ਕਹਿੰਦੇ ਹਾਂ। ਮਹਾਰਾਜ ਦੇ ਕਹਿਣ ਦਾ ਭਾਵ ਕੀ ਹੈ? ਹੁਣ ਬਾਣੀ ਦੇ ਤਾਂ ਲੈ ਲਿਖ ਦਿੱਤਾ, ਪਰ ਭਾਵ ਕੀ ਹੈ ਇਸ ਗੱਲ ਦਾ? ਸਮਝਾਉਣਾ ਕੀ ਚਾਹੁੰਦੇ ਨੇ, ਕਹਿਣਾ ਕੀ ਚਾਹੁੰਦੇ ਨੇ ਸਤਿਗੁਰੂ ਜੀ? ਹੁਣ ਇੱਥੇ ਤੇ ਆਪਾਂ ਇੰਨੀ ਗੱਲ ਹੀ ਸਮਝ ਲਈ, ਖਸਮ ਮਰੈ ਤੋਂ ਨਾਰ ਨਾ ਰੋਵੈ, ਉਸ ਰਖਵਾਰ ਔਰੋ ਹੋਵੇ। ਇਹਦਾ ਭਾਵ ਇਹ ਬਣ ਗਿਆ, ਬੁੱਝਣਾ ਸਾਨੂੰ ਪਏਗਾ ਕਿ ਮਾਲਕ ਬਣਿਆ ਫਿਰਦਾ ਜ਼ਮੀਨ ਦਾ, ਖਸਮ ਬਣੇ ਫਿਰਦੇ ਹਾਂ ਨਾ ਆਪਾਂ, ਵੀ ਅਸੀਂ ਮਾਲਕ ਹਾਂ, ਧਰਤੀ ਦੇ ਮਾਲਕ ਅਸੀਂ ਹਾਂ, ਪਰ ਅਸੀਂ ਮਾਲਕ ਬਣੇ ਫਿਰਦੇ ਹਾਂ। ਇਹ ਜ਼ਮੀਨਾਂ ਤੇ ਸਾਨੂੰ ਮਾਲਕ ਨਹੀਂ ਮੰਨਦੀ, ਇਹ ਧਰਤੀ ਤੇ ਨਹੀਂ ਮਾਲਕ ਮੰਨਦੀ, ਘਰ ਤੇ ਨਹੀਂ ਮਾਲਕ ਮੰਨਦਾ ਸਾਨੂੰ, ਉਹਨੇ ਮਾਲਕ ਨਹੀਂ ਮੰਨਣਾ। ਕਿਉਂ? ਕਿਉਂਕਿ ਉਹਨੂੰ ਪਤਾ ਤੂੰ ਮਰੇਗਾ, ਇਹ ਰਜਿਸਟਰੀ ਕਿਸੇ ਹੋਰ ਦੇ ਨਾਂ ਤੇ ਹੋ ਜਾਣੀ। ਖਸਮ ਮਰੈ ਤਾਂ ਨਾਰ ਨਾ ਰੋਵੈ, ਜ਼ਮੀਨ ਤੇ ਨਹੀਂ ਰੋਂਦੀ, ਮੇਰਾ ਮਾਲਕ ਮਰਨ ਲੱਗਾ ਹੈ, ਉਹ ਕਹਿੰਦੀ ਤੂੰ ਮਰ ਸਹੀ, ਦੂਜਾ ਤਿਆਰ ਹੈ, ਉਸ ਰਖਵਾਰਾ ਉਹਨੂੰ ਸਾਂਭਣ ਵਾਲਾ ਕੋਈ ਹੋਰ ਆ ਜਾਂਦਾ। ਭਾਵ ਕਿ ਬੁੱਝਣਾ ਹੀ ਪਏਗਾ, ਕਹਿਣਾ ਕੀ ਚਾਹੁੰਦੇ? ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਬਚਨਾਂ ਨੂੰ ਸਾਨੂੰ ਬੁੱਝਣਾ ਪਏਗਾ, ਬੁੱਝ ਕੇ ਫਿਰ ਅਸਲ ਗੱਲ।
सतगुरु कहते देखो खसम मरे तो नाल ना रोवे उस रखवारा रोवे रखवारे का होए बिनास आगे नरक इहा भोग बिनास बिनास ही हो जाना रखवारे ना रखण वाला अपने आप को मैं मालिक हां मेरा है सारा कुछ एक दिन खत्म हो गया अगे कोई आनंद नहीं ओरी जिंदगी दे विच अगे जाके की सुख मिल जाएगा कुछ नहीं जिंदा शांत कर लवे अपनी आत्मा नूं सतगुरु तों ज्ञान लैके जिहड़ा जिंदा शांत है वह मरिया भी शांत है जिहदी आत्मा हुण भटकदी फिरदी है बाद च कित्थे शांति ਇਹਦੇ ਸਾਡੇ ਤਾਂ ਹੈ ਹੀ ਨਹੀਂ ਸੀ ਕਿ ਸੱਚੇ ਪਾਤਸ਼ਾਹ ਆਤਮਾ ਨੂੰ ਸ਼ਾਂਤੀ ਦੇ ਦਿਓ ਸਿੱਖ ਦਾ ਗੁਰੂ ਤੋਂ ਗਿਆਨ ਲੈ ਕੇ ਜਿਉਂਦਾ ਜਿਉਂਦਾ ਆਪਣੀ ਆਤਮਾ ਨੂੰ ਸ਼ਾਂਤ ਕਰ ਲੈਂਦਾ ਸਿੱਖ ਤੇ ਜਿਉਂਦਾ ਜਿਉਂਦਾ ਸ਼ਾਂਤ ਹੁੰਦਾ ਹੈ ਜਿਉਂਦਿਆਂ ਜਿਉਂਦਿਆਂ ਸਤਿਗੁਰ ਤੋਂ ਸਿੱਖਿਆ ਲੈ ਕੇ ਸ਼ਾਂਤ ਹੋ ਜਾਈਏ ਟਿਕ ਜਾਈਏ ਭਟਕਣਾ ਮੁੱਕ ਜਾਏ ਤੇ ਸੰਗਤੇ ਪਟਨਾ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਉਹਨਾਂ ਨੇ ਚੋਰ ਏਦਾਂ ਦੇ ਕੀਤੇ ਕਿ ਸਾਡੇ ਭਲੇ ਵਾਸਤੇ ਕਈ ਗੱਲਾਂ ਏਦਾਂ ਦੀਆਂ ਸਮਝਾਣੀਆਂ ਮਹਾਰਾਜ ਨੇ ਬੁੱਝਣੀਆਂ ਪੈਂਦੀਆਂ ਸੀ ਇਹਦੇ ਲਈ ਪਟਨਾ ਸਾਹਿਬ ਮਹਾਰਾਜ ਜਦੋਂ ਖੇਡਦੇ ਸੀ ਨਾ ਖੇਡਦੇ ਖੇਡਦੇ ਕੰਗਣ ਸੀ ਹੱਥ ਵਿੱਚ ਮਹਾਰਾਜ ਦੇ ਸੋਨੇ ਦੇ ਕੰਗਣ ਨੇ ਕਿਸ ਹੱਥ 'ਚ ਪਾਇਆ ਕਿਸ ਹੱਥ 'ਚ ਪਾਇਆ ਖੇਡਦੇ ਖੇਡਦੇ ਗੰਗਾ ਵਗਦੀ ਸੀ ਨੇੜੇ ਗੰਗਾ ਗੰਗਾ ਚ ਸਿੱਖ ਇਸ਼ਨਾਨ ਨਹੀਂ ਕਰਦਾ ਸਾਡੀ ਗੰਗਾ ਤੇ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਸਾਨੂੰ ਉਹਨਾਂ ਦੀ ਲੋੜ ਨਹੀਂ ਨਹਾਉਣ ਕੋ ਤੀਰਥ ਘਣੇ ਮਨ ਬੌਰਾ ਨੇ ਪੂਜਣ ਕੋ ਬਹੁਦੇਵ ਕਹੋ ਕਬੀਰ ਛੂਟਣ ਨਹੀਂ ਮਨ ਬੌਰਾ ਨੇ ਛੂਟਣ ਹਰ ਕੀ ਸੇਵ ਉਹ ਮਨਾ ਕਮਲਿਆ ਨਹਾਉਣ ਨੂੰ ਤੀਰਥ ਬੜੇ ਨੇ ਪੂਜਣ ਨੂੰ ਦੇਵਤੇ ਬੜੇ ਨੇ ਕਿੰਨੇ ਕੁ ਪੂਜਦਾ ਫਿਰੇਗਾ ਕਿੰਨਿਆਂ ਨੂੰ ਨਹਾਉਂਦਾ ਨੇ ਤੀਰਥ ਤੇ ਬਹੁਤ ਜ਼ਿਆਦਾ ਨੇ ਤੇਰੇ ਤੋਂ ਨਹਾਤਾ ਨਹੀਂ ਜਾਂਦਾ ਦੇਵਤੇ ਬੜੇ ਨੇ ਕਿੰਨਿਆਂ ਨੂੰ ਮੰਨੇਗਾ ਬਸ ਸਾਡੇ ਲਈ ਪੂਜੋ ਰਾਮ ਏਕ ਹੀ ਦੇਵਾ ਰਮਿਆ ਹੋਇਆ ਪਰਮਾਤਮਾ ਸਾਡਾ ਦੇਵਤਾ ਹੋਰ ਅਸੀਂ ਦੇਵਤੇ ਨੂੰ ਨਹੀਂ ਮੰਨਦੇ ਸਾਚਾ ਨਹਾਵਣ ਗੁਰ ਕੀ ਗੰਗਾ ਜਲ ਗੁਰ ਗੋਬਿੰਦ ਨਾਮ ਜੋ ਸਿਮਰੈ ਤਿਸ ਕੀ ਗਤ ਹੋਵੇ ਪੀਵਤ ਬਹੁੜ ਨਾ ਜੋਨ ਪਰਵਾਮ ਸਾਡਾ ਗੰਗਾ ਜਲ ਤੇ ਗੋਬਿੰਦ ਦਾ ਨਾਮ ਹੀ ਹੈ ਅਸੀਂ ਉਸੇ ਗੰਗਾ ਜਲ ਦੀ ਨਹਾਉਂਦੇ ਹਾਂ ਬਸ ਅਸੀਂ ਹੋਰ ਗੰਗਾ ਚ ਨਹੀਂ ਨਹਾਉਂਦੇ ਸਾਡਾ ਗੰਗਾ ਜਲ ਇੱਕ ਅਕਾਲ ਪੁਰਖ ਦਾ ਨਾਮ ਸਾਡਾ ਸਭ ਕੁਛ ਹੀ ਗਿਆਨ ਹੈ ਗੁਰੂ ਦੀ ਬਾਣੀ ਦਾ ਗਿਆਨ ਤੇ ਜੁੜ ਕੇ ਨਾਮ ਵਿੱਚ ਜੁੜ ਜਾਣਾ ਬਸ ਸਾਰਾ ਕੁਝ ਸਾਡਾ ਇਹਦੇ ਵਿੱਚ ਹੋਰ ਅਸੀਂ ਹੋਰ ਹੋਰ ਕੁਛ ਨਹੀਂ ਚਾਹੀਦਾ ਬਸ ਸਾਚਾ ਨਹਾਵਣ ਗੁਰ ਕੀ ਸੇਵਾ ਸਤਿਗੁਰੂ ਦੇ ਬਚਨ ਮੰਨਣੇ ਕੀ ਸੇਵਾ ਕੀ ਸੇਵਾ
धावण सतगुर दे दर दी सेवा। गुर की सेवा की है हुण आपां कहिंदे नवाले असीं ते बदलदे नहीं होते उही बदलदे ने पाठी असीं ते नेड़े भी नहीं गए सेवा ते कीती नहीं असीं ते फिर असीं ते कोई इशनान नहीं करा सके थोड़ा साहब का इशनान नहीं हो सकिया इत्थे ते असीं कर ही नहीं सके ना हवाले बदल सके ना शीस ते चुक सके एक ही लजाएगा प्यारे साडे गुरु की सेवा गुरु के बचन कमाने ही है जो गुरु जी कहते मन लो ये सेवा फिर कि सेवा है बिच दुनिया सेवकवाद की सेवा करनी यह भी सेवा है गुरु की सेवा है जेड़ा लोड़वंद है जिन्हों लोड़ है प्रशादे की छका दो सेवा है लोड़ है पानी की प्या दो सेवा है रजिया रुझाई चलो यह नहीं सेवा अगला कहना मैं खाना नहीं अभी कहना तेन पकौड़े खवाने उन डॉक्टर ने बंद किए ने खाने भी असि क्या सेवा है जी अभी खवाने ही खवाने ऐदा की सेवा भी धक्के खवाना ही खवाना जी खाओ जरूर अभी तो सेवा करनी करनी धक्के खाओ अगला रजिया पे पहले ना पचता नहीं ओनू तलिया डॉक्टर ने बंद किया आप कहने ना जी पकाने से खवावे करो सेवा फिर खंघ लगी ये सेवा नहीं सेवा है जिन्हों लोड़ है वो सेवा करो लोड़वंद की सेवा करो लंगर में प्रशादा आप छक लिया क्यों क्योंकि अब अपने को बनाने का टाइम नहीं रहा आप रल के साझा चूल्हा बना लिया सारे ने कट्ठिया ने बना लिया ये ठीक है ये रल के बना लिया आप सेवा होगी कह लो चलो सेवा पर असल सेवा तो है जो गुरु ग्रंथ साहब तो पूछ के करिए महाराज कहते लोड़वंद की सेवा करो बस जिन्हों लोड़ है उन्हें खाओ जिन्हों लोड़ है उन्हें पियाओ जिन्हों लोड़ है पहनाओ कपड़े सवा दो लोड़वंद की सेवा कर दो ये जरूरी सेवा है फिर वेखो साढ़े सतगुरु की सेवा जो बचन करते हैं उन्हें कमाओ ये असल सेवा है ये आप सेवा कर इस सेवा को आप वांझे हैं तो माफ करना ता करके सेवा कर करके भी थक जाने अजे तक आनंद नहीं आया इतने फिर वांझे आप मतलब पता की होया भी बाणी पढ़ते रहे ज्ञान तो मिले सेवा करते रहे गुरु तो पूछिए ही नहीं दसो जी सेवा परवान भी है सा सेवा की सफल है कि सेवा सफल है जित सतगुर का मन मने गुरु का मन भी तो मने जिस सेवा से सतगुरु मोर लाण उ सेवा है सतगुरु के सेवा से मोर लाते हैं लोड़वंद की सेवा कर सांझे तौर पर ठीक है आप लंगर बना लिया वरता लिया छका लिया छक लिया पर लोड़वंद की हेल्प करनी मदद करनी ये सब तो वड्डी सेवा है ये वर्गी कोई सेवा नहीं इस करके पंच बार गंग जाए बार पंच पराग नहाए तैसा पुन एक एक गुरसिख को नवाएगा एक सिख का इनान कराना उन्होंने समय खूह चो पानी कट कट के इधर खूह चो कढ़ते पांच बारी गंगा से जा पांच बारी परागता परागता तीर्था से ना आया वो कहते एक सिख का इनान कराने बराबर ही हो गया अजकल तो है ही नहीं इदा की इस करके सतगुरु जी ने सानू बड़ी सौखी सेवा दी है सिख को पलाए पानी भाव कर गुर खेत असम मेद जग फल सिख को जवाएगा कुरक्षेत्र दुनिया बड़ी जाती सी नहाउण लई ते सब भाई गुरदास जी कहिंदे आ ओह कहिंदे तू लोड़वंद नूं पाणी पिया दे तेरा कुरक्षेत्र जाणा हो गया तैनूं लोड़ नहीं लोड़वंद नूं पाणी पिया दे कुरक्षेत्र वाला नहाउण हो गया तेरा कहिंदे तैनूं नहीं वेखण दी लोड़ वी कुरक्षेत्र जाणा ना ना कहिंदे तैनूं लोड़ नहीं तूं बस लोड़वंद नूं पाणी पिया दे ठीक है लोड़वंद नूं पाणी पिया दे इतने तो जूस जूस चलते हैं इतने नगर कीर्तन से दसते हैं कहते कोई फ्रूट रख के बैठा है कोई जूस रख के बैठा है कोई कोई आइटम बनाई बैठा है कोई कोई बनाई बैठा है ठीक है लंगरों के चलो चल जो मर्जी चली जाता ठीक है पर लोड़वंद को तुम पानी का गिलास पियाओगे कुरक्षेत्र नहाना है नहाना मतलब कुरक्षेत्र का मतलब कि ये ना सोचो मैं कुरक्षेत्र नहीं गया कि तेन कोई लोड़ ही नहीं जानती बस तू पानी क्या किनू जिन्हों लोड़ है पानी की
ਉਹਦੀ ਹੈਲਪ ਕਰਦੇ। ਇਸੇ ਤਰ੍ਹਾਂ ਜੈਸੇ ਸਾਤ ਮੰਦਰ ਕੰਚਨ ਕੇ ਉਸਾਰ ਦੀਵੇ, ਸੋਨੇ ਦੇ ਸੱਤ ਮੰਦਰ ਸੋਨੇ ਦੇ ਬਣਾ ਕੇ ਦਾਨ ਕਰਨੇ। ਪੈਸਾ ਪੁੰਨ ਸਿੱਖ ਕਹੋ ਇੱਕ ਸ਼ਬਦ ਸਿਖਾਇਆ, ਕਿਸੇ ਟੁੱਟੇ ਨੂੰ ਸ਼ਬਦ ਨਾਲ ਜੋੜਨਾ, ਸਿਖਾ ਦੇਣਾ, ਵਿਚਾਰ ਨਾਲ ਜੋੜ ਦੇਣਾ, ਗਿਆਨ ਨਾਲ ਜੋੜ ਦੇਣਾ, ਕਹਿੰਦੇ ਸਭ ਨਾਲੋਂ ਵੱਡਾ ਪੁੰਨ ਹੈ। ਸੱਤ ਮੰਦਰ ਸੋਨੇ ਦੇ ਬਣਾ ਕੇ ਦਾਨ ਕਰਨ ਜਿੰਨਾ ਹੈ, ਕਿਸੇ ਨੂੰ ਕੀਰਤਨ ਸਿਖਾ ਦੇ, ਕਿਸੇ ਨੂੰ ਬਾਣੀ ਸਮਝਾ ਦੇ, ਕੋਈ ਟੁੱਟਿਆ ਉਹਨੂੰ ਬਾਣੀ ਦਾ ਗਿਆਨ ਕਰਾ ਕੇ ਜੋੜ ਦੇ, ਕਿਸੇ ਟੁੱਟੇ ਨੂੰ ਲੈ ਭਰਾਵਾ ਮੇਰੇ ਤੇ ਕਿਰਪਾ ਹੋਈ ਹੈ, ਮੈਂ ਜੁੜਿਆ, ਚੱਲ ਆ ਤੈਨੂੰ ਜੋੜਾ। ਗੁਰੂ ਗ੍ਰੰਥ ਸਾਹਿਬ ਤੇ ਭਾਈ ਗੁਰਦਾਸ ਜੀ ਕਹਿੰਦੇ ਇਹ ਸੇਵਾ ਵਰਗੀ ਕੋਈ ਸੇਵਾ ਨਹੀਂ, ਬੜੀ ਵੱਡੀ ਸੇਵਾ। ਅੱਗੇ ਵੇਖੋ, ਜੈਸੇ 20 ਵਾਰ ਦਰਸ਼ਨ ਸਾਧ ਕੀਆ ਕਾਹੂ, ਤੈਸਾ ਫਲ ਸਿੱਖ ਕਹੋ ਚਾਪ ਪੱਕ ਸਵਾਏ ਕਾ। 20 ਵਾਰ ਕਿਸੇ ਪੂਰਨ ਸਾਧੂ ਸਾਧਨ ਵਾਲੇ ਦੇ ਦਰਸ਼ਨ ਕਰਨੇ, ਪੂਰਨ ਸਾਧਨ ਵਾਲੇ ਦਰਸ਼ਨ ਕਰਨੇ, ਕਹਿੰਦੇ ਓਨਾ ਫਲ ਮਿਲੇਗਾ ਕਿਸੇ ਲੋੜਵੰਦ ਥੱਕੇ ਦੀ ਮੁੱਠੀ ਚਾਬੀ ਕਰਦਾ। ਮੰਨ ਲਓ ਵੀ ਬੰਦਾ ਬਹੁਤ ਬਜ਼ੁਰਗ ਹੈ, ਥੱਕ ਗਿਆ, ਕਹਿੰਦੇ ਜੇ ਉਹਦੀ ਲੱਤਾਂ ਵੀ ਘੁੱਟਦਾ ਹੈਗਾ ਨਾ, ਉਹ ਵੀ ਸੇਵਾ ਹੈ, ਪਰ ਲੋੜਵੰਦ ਦੀ, ਜਿਹਨੂੰ ਲੋੜ ਹੈ, ਇਹ ਸੇਵਾ ਹੈ। ਇਸ ਕਰਕੇ ਸੇਵਾ ਕਰੀਏ ਪੁੱਛ ਕੇ, ਸਤਿਗੁਰੂ ਕੀ ਕਹਿੰਦੇ, ਗੁਰੂ ਗ੍ਰੰਥ ਸਾਹਿਬ ਕੀ ਕਹਿੰਦੇ, ਉਹਨਾਂ ਤੋਂ ਪੁੱਛ ਕੇ ਸੇਵਾ ਕਰੀਏ। ਇਸ ਕਰਕੇ ਗੰਗਾ ਦੇ ਕੰਢੇ ਉੱਤੇ ਹੈ ਨਾ ਪਟਨਾ ਸਾਹਿਬ, ਅਸੀਂ ਗੰਗਾ ਨਹੀਂ ਨਾ ਮੰਨਦੇ ਨਾ ਮੱਥੇ ਟੇਕਦੇ ਹਾਂ, ਸਾਡੀ ਗੰਗਾ ਸਾਡੇ ਸਤਿਗੁਰ ਨੇ, ਸਾਡੀ ਗੰਗਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ, ਸਾਡੀ ਗੰਗਾ ਇਹੀ ਹੈ ਬਸ। ਤੇ ਵੇਖੋ ਜਦੋਂ ਉਦਾਂ ਤੇ ਅਸੀਂ ਨਹੀਂ ਮੰਨਦੇ, ਪਰ ਪਟਨਾ ਸਾਹਿਬ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਲਗੀਆਂ ਵਾਲੇ ਖੇਡੇ ਆ ਨਾ, ਤੇ ਉੱਥੇ ਫਿਰ ਅਸੀਂ ਕਹਿੰਦੇ ਹਾਂ ਤੈਨੂੰ ਤੂੰ ਵੀ ਚੰਗੀ ਲੱਗਣੀ ਹੈ। ਕਿਉਂ ਗੰਗਾ, ਗੰਗਾ ਚੰਗੀ ਕਿਉਂ ਲੱਗਦੀ ਹੈ, ਕਿਉਂਕਿ ਤੇਰੇ ਕੰਢੇ ਸਾਡਾ ਕਲਗੀਆਂ ਵਾਲਾ ਖੇਡੇ ਹੈ, ਤੇਰੇ ਕੰਢੇ ਗੁਰੂ ਗੋਬਿੰਦ ਸਿੰਘ ਖੇਡੇ ਨੇ। ਜਦੋਂ ਮੈਂ ਪਟਨੇ ਆਉਂਦਾ ਤੂੰ ਮੈਨੂੰ ਤੂੰ ਚੰਗੀ ਲੱਗਦੀ, ਗੰਗਾ ਤਾਂ ਚੰਗੀ ਲੱਗਣ ਲੱਗ ਜਾਂਦੀ ਹੈ ਕਿਉਂਕਿ ਸਾਨੂੰ ਲੱਗਦਾ ਵੀ ਇੱਥੇ ਖੇਡੇ ਸੀ, ਉੱਥੇ ਫਿਰ ਸਾਨੂੰ ਗੰਗਾ ਚੰਗੀ ਵੀ ਲੱਗਦੀ। ਫਿਰ ਵੇਖੋ ਕਲਗੀਆਂ ਵਾਲੇ ਸੱਜੇ ਪਾਤਸ਼ਾਹ, ਦੋ ਕੰਗਣ, ਇੱਕ ਸੱਜੇ ਹੱਥ ਇੱਕ ਖੱਬੇ ਹੱਥ, ਇਹਦੇ ਇੱਕ ਕੰਗਣ ਗਵਾਚ ਗਿਆ, ਘਰ ਆਏ ਕੰਗਣ ਇੱਕੋ ਹੀ ਹੈ। ਮਾਤਾ ਜੀ ਪੁੱਛਦੇ ਨੇ ਲਾਲ ਜੀ, ਮਾਤਾ ਗੁਜਰ ਕੌਰ, ਕੰਗਣ ਕਿੱਥੇ ਗਵਾ ਆਏ ਹੋ? ਮਾਤਾ ਜੀ ਡਿੱਗ ਪਿਆ ਖੇਡਦਿਆਂ ਖੇਡਦਿਆਂ ਗੰਗਾ ਚ, ਚਲੋ ਗੋਤੇ ਖੋਰਾਂ ਨੂੰ ਵਾੜ ਕੇ ਕਢਾਈਏ। ਗੋਤੇ ਖੋਰ ਮੰਗਾਏ, ਮਾਤਾ ਜੀ ਨਾਲ ਗਏ, ਕਿੱਥੇ ਸੁੱਟੇ ਆ? ਮਾਤਾ ਜੀ ਪੁੱਛਦੇ ਕਿੱਥੇ ਗੋਤੇ ਖੋਰ ਵੜ ਜਾਣਗੇ ਵਿੱਚ। ਸਤਿਗੁਰ ਨੇ ਦੂਜਾ ਕੰਗਣ ਵੀ ਕੱਢਿਆ ਹੌਲੀ ਹੌਲੀ ਹੌਲੀ, ਤੇ ਭਗਾ ਕੇ ਮਾਰਿਆ, ਕਹਿੰਦੇ ਇੱਥੇ ਵੀ ਡਿੱਗਾ, ਦੂਜਾ ਵੀ ਸੁੱਟ ਦਿੱਤਾ। ਫਿਰ ਮਾਤਾ ਜੀ ਪੁੱਛਦੇ ਆ, ਲਾਲ ਜੀ ਤੁਹਾਨੂੰ ਇਹਨਾਂ ਕੰਗਣਾਂ ਦਾ ਮੋਹ ਨਹੀਂ ਆਉਂਦਾ? ਉਦੋਂ ਹੀ ਕਹਿਤਾ ਸੀ, ਕਹਿੰਦੇ ਇਹਨਾਂ ਪਾਣੀਆਂ ਦੇ ਵਿੱਚ ਪ੍ਰਾਣਾ ਤੋਂ ਪਿਆਰੇ ਸਿੰਘ ਰੁੜਦੇ ਵੇਖਣੇ ਨੇ, ਖਜ਼ਾਨੇ ਰੁੜਦੇ ਵੇਖਣੇ ਨੇ। ਮਾਤਾ ਜੀ ਜੇ ਅੱਜ ਮੈਂ ਇੱਦਾਂ ਸੋਚਾਂਗਾ, ਉਦੋਂ ਇੱਡਾ ਜਿਗਰਾ ਕਿੱਥੋਂ ਲਿਆਵਾਂਗਾ? ਪਹਿਲਾਂ ਹੀ ਮਹਾਰਾਜ ਕਹਿੰਦੇ ਸੀ ਇਹਨਾਂ ਪਾਣੀਆਂ ਚ ਰੁੜਦਾ ਬੜਾ ਕੁਝ ਵੇਖਣਾ, ਮੈਂ ਆਪਣੀ ਜ਼ਿੰਦਗੀ ਚ ਬੜਾ ਕੁਝ ਵੇਖਣਾ। ਫਿਕਰ ਨਾ ਕਰੋ, ਇਹ ਕੰਗਣਾ ਦਾ ਮੋਹ ਨਾ ਕਰੋ, ਇਹੋ ਜਿਹੇ ਵੱਡੇ ਕੰਗਣ ਰੁੜਦੇ ਨੇ, ਬੜਾ ਕੁਝ ਰੁੜ ਜਾਣਾ, ਇਹ ਭਵਿੱਖਤ ਬਚਨ ਨੇ, ਪਤਾ ਹੈ ਸਾਰਾ, ਜਾਚਾ ਸਾਨੂੰ ਸਿਖਾਉਣ ਵਾਸਤੇ। ਫਿਰ ਕਹਿੰਦੇ ਨੇ ਇੱਕ ਵਾਰੀ ਛੋਟੇ ਸਾਹਿਬਜ਼ਾਦੇ ਖੇਡਦੇ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਸਾਹਿਬਜ਼ਾਦੇ ਜਿਹੜੇ ਖੇਡਣ ਉਹਨਾਂ ਦੀਆਂ ਖੇਡਾਂ ਚ ਵੀ ਰਮਜਾ ਸੀ। ਬਾਬਾ ਅਜੀਤ ਸਿੰਘ ਉੱਚਾ ਦਵਾਲਾ, ਹੁਣ ਬਾਬਾ ਜੀ ਦਾ ਕੱਦ ਲੰਬਾ ਹੈ, ਵੱਡੇ ਨੇ ਬਾਬਾ ਅਜੀਤ ਸਿੰਘ ਜੀ, ਸਾਹਿਬ ਫਤਿਹ ਸਿੰਘ ਛੋਟਾ ਹੈ ਸਾਰਿਆਂ ਨਾਲੋਂ, ਫਤਿਹ ਸਿੰਘ ਤੇ ਬਾਬਾ ਅਜੀਤ ਸਿੰਘ ਖੇਡਦੇ ਸਾਰੇ, ਉਹ ਅੱਡ ਖੇਡਣ ਫਤਿਹ ਸਿੰਘ ਅਲੱਗ ਇਕੱਲੇ ਨੂੰ ਖੇਡਾਣ ਨਾ, ਉਹ ਕਹਿੰਦਾ ਮੈਨੂੰ ਖਿਡਾਓ ਨਾਲ, ਕਹਿੰਦੇ ਤੂੰ ਛੋਟਾ ਤੂੰ ਨੀ ਖੇਡ ਸਕਦਾ, ਫਤਿਹ ਸਿੰਘ ਨੂੰ ਕਹਿੰਦੇ ਤੂੰ ਨੀ ਖੇਡ ਸਕਦਾ।
क्यों नहीं खेल सकता? कहने तेरा कद छोटा है, तू निक्का है, वड्डियां नहीं खेल। फतेह सिंह जी अंदर गए, एक दस्तार उत्ते, दूजी उत्ते, तीजी चौथी, लंबा सारा जिवें निहंग सिंह सजांदे ना, वड्डा सारा दवाला, लंबी दस्तार बन के आ गए। कहिंदे लो तुहाडे जिद्दा हो गया हुण। उस वेले कलगियां वाले आ गए, वो कहिंदे आ की, कहिंदे जी मैनूं खड़ांदे नहीं सी नाल, मैं तां वड्डी दस्तार बन के आया, तुहाडे जिद्दा ही हो गया। मार कहिंदे फतेह सिंह सोहणी बड़ी लगदी। पंज सिंह सद्दे, कहिंदे इहदे नाल दी दस्तार बन्नो। लंबियां दस्तारां पंज दे बना दी, कहिंदे लो अज तों इदां ही बन्निया करो। इह जथे दा जथेदार ही फतेह सिंह। जिहड़ी सवाद होवे दाया हुंदा जिहड़ा खड़ावे, जिवें आपां कहिंदे ना दिवस रात दोए दाई, दाई दाया खेला है। ये जिहड़ा दाया है दिन है दिवस, ये सानू खड़ाई करदा, रब ने बनाए ने खड़ाउणे। ये दाया साडे लई है वी जाग के आपां तुरे फिरदे आ, ते ये जिहड़ी रात है ये है दाई, ये साडे सौण वास्ते है। ये थापड़न लग पैंदी ना, हुण थापड़े जे आ नहीं रहिणियां, वासियां आउंदियां रहिणियां, नींदर चढ़दी है ना, संगत विच वी नींदर आई जांदी है ਵਿੱਚ ਵਿੱਚ ਕਈ, ਕਿਉਂਕਿ ਕਈਆਂ ਨੂੰ ਆਦਤ ਇੱਥੇ ਤੇ ਚਲੋ ਫਿਰ ਵੀ 10 ਵਜੇ ਤੱਕ, ਪਰ ਕਈਆਂ ਨੇ ਸਵੇਰੇ ਜਲਦੀ ਕੰਮ ਤੇ ਜਾਣਾ ਹੁੰਦਾ ਹੈ। ਸੰਗਤ ਵਿੱਚ ਵੀ ਕਈਆਂ ਨੂੰ ਨੀਂਦਰ ਚੜ ਜਾਂਦੀ ਹੈ। ਮੈਂ ਦਿਨੇ ਕਿਹਾ ਸੀ ਅੱਜ ਕਿ ਜਿੱਦਣ ਮਾਂ ਨੇ ਗੁਲਾਬੀ ਚੁੰਨੀ ਲਈ ਹੁੰਦੀ ਹੈ ਨਾ, ਸਵੇਰੇ ਪੁੱਤਰ ਦੀ ਜੰਨ ਚੜ੍ਹਦੀ ਹੈ ਜੰਜ, ਉਦੋਂ ਉਹਨੂੰ ਚੇਤਾ ਭੁੱਲ ਜਾਂਦਾ ਮੈਂ ਰੋਟੀ ਖਾਧੀ ਵੀ ਹੈ ਕਿ ਨਹੀਂ, ਨੀਂਦਰ ਵੀ ਉੱਡ ਜਾਂਦੀ। ਇਹ ਨੀਂਦਰ ਪਤਾ ਕਦੋਂ ਜੋੜ ਪਾਉਂਦੀ ਹੈ? ਭੁੱਖ ਤੇ ਨੀਂਦਰ, ਜਦੋਂ ਸਾਡਾ ਮਨ ਖੁਸ਼ ਨਾ ਹੋਵੇ। ਬਹੁਤ ਖੁਸ਼ ਹੋਈਏ ਨੀਂਦਰ ਭੁੱਖ ਉਦੋਂ ਵੀ ਉੱਡਦੀ ਹੈ, ਜਦੋਂ ਬਹੁਤ ਦਰਦ ਹੋਵੇ ਨਾ ਅੰਦਰ ਗਮੀ, ਉਦੋਂ ਵੀ ਨੀਂਦਰ ਵੀ ਉੱਡ ਜਾਂਦੀ ਹੈ, ਭੁੱਖ ਵੀ ਉੱਡਦੀ ਹੈ। ਜਦੋਂ ਗੁਰੂ ਕੋਲ ਆ ਕੇ ਬਚਨ ਸੁਣਦੇ ਆ ਸਤਿਗੁਰ ਦੇ, ਉਦੋਂ ਤੇ ਇੰਨਾ ਸਿੱਖ ਦਾ ਮਨ ਜੁੜਿਆ ਰਹਿਣਾ ਚਾਹੀਦਾ ਹੈ ਕਿ ਨੀਂਦਰ ਆਵੇ ਹੀ ਨਾ। ਇਹ ਤਾਂ ਹੀ ਆਉਂਦੀ ਹੈ ਕਿਉਂਕਿ ਖੁਸ਼ੀ ਨਹੀਂ ਨਾ ਹੁੰਦੀ, ਹੁੰਦੀ ਚਾਹ ਨਹੀਂ, ਚਾਹ ਨਾਲ ਆਈਏ ਖੁਸ਼ੀ ਨਾਲ ਆਈਏ। ਵੇਖੋ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਮਾਨ ਸਿੰਘ ਖੜਾਵਾ ਹੈ, ਸਾਰਾ ਦਿਨ ਬੱਚਿਆਂ ਨੂੰ ਖੜਾਉਂਦਾ ਸਾਹਿਬਜ਼ਾਦਿਆਂ। ਮਾਤਾ ਗੁਜਰ ਕੌਰ ਜੀ ਨੇ ਅੱਜ ਵੇਖਿਆ ਸਾਹਿਬਜ਼ਾਦੇ ਦਿਸਦੇ ਨਹੀਂ, ਲੱਭਦੇ ਰਹੇ ਲੱਭਦੇ ਰਹੇ, ਕਿੱਥੇ ਲੱਭੇ? ਇੱਕ ਕੱਚੀ ਕੰਧ ਹੈ, ਕੱਚੀ ਕੰਧ ਦੇ ਕੋਲ ਖੇਡਦੇ ਨੇ ਦੋਵੇਂ। ਮਾਤਾ ਜੀ ਨੇ ਮਾਨ ਸਿੰਘ ਨੂੰ ਬੁਲਾਇਆ, ਕਹਿੰਦੇ ਮਾਨ ਸਿੰਘ ਆ ਗੌਰ ਰੱਖਿਆ ਕਰ ਮੇਰੇ ਲਾਲਾ ਦੀ, ਕੱਚੀ ਕੰਧ ਕੋਲ ਖੇਡਦੇ ਆ, ਕੰਧ ਡਿੱਗ ਨਾ ਪਵੇ, ਕੰਧ ਡਿੱਗ ਨਾ ਪਵੇ। ਮਾਤਾ ਜੀ ਮਾਨ ਸਿੰਘ ਕਹਿੰਦਾ ਅੱਗੇ ਤੋਂ ਗੌਰ ਰੱਖਾਂਗਾ। ਕਹਿੰਦੇ ਥੋੜੇ ਦਿਨਾਂ ਬਾਅਦ ਫੇਰ ਸਾਹਿਬਜ਼ਾਦੇ ਲੱਭਣ ਨਾ, ਮਾਤਾ ਜੀ ਲੱਭਦੇ ਆ, ਬਾਰਿਸ਼ ਪੈ ਰਹੀ ਹੈ, ਲੱਭਦੇ ਲੱਭਦੇ ਮਾਤਾ ਜੀ ਨੇ ਵੇਖਿਆ ਫੇਰ ਕੱਚੀ ਕੰਧ ਕੋਲ ਖੇਡਣ। ਅੱਜ ਮਾਤਾ ਜੀ ਨੂੰ ਗੁੱਸਾ ਆ ਗਿਆ, ਕਹਿੰਦੇ ਮਾਨ ਸਿੰਘ ਮੇਰਿਆਂ ਲਾਲਾ ਦਾ ਤੂੰ ਖਿਆਲ ਨਹੀਂ ਰੱਖਦਾ, ਕੱਚੀ ਕੰਧ ਕੋਲ ਖੇਡਦੇ ਨੇ, ਕੰਧ ਡਿੱਗ ਨਾ ਪਵੇ। ਗੁੱਸੇ ਚ ਆ ਗਏ, ਇੰਨੇ ਨੂੰ ਕਲਗੀਆਂ ਵਾਲੇ ਆ ਗਏ, ਕਹਿੰਦੇ ਗੁਰੂ ਘਰ ਚੋਂ ਤੱਤੀਆਂ ਹਵਾਵਾਂ, ਮਾਤਾ ਜੀ ਕੀ ਹੋਇਆ? ਇਹ ਤੁਹਾਡਾ ਮਾਨ ਸਿੰਘ ਰੱਖਿਆ ਹੋਇਆ ਸੇਵਾ ਦਾ, ਇਹ ਮੇਰੇ ਲਾਲਾ ਦਾ ਖਿਆਲ ਨਹੀਂ ਰੱਖਦਾ, ਕੱਚੀਆਂ ਕੰਧਾਂ ਨੇ, ਬਾਰਿਸ਼ ਪਈ ਹੈ, ਮੈਨੂੰ ਡਰ ਲੱਗਦਾ ਕੰਧ ਕਿਤੇ ਡਿੱਗ ਨਾ ਜਾਏ। ਮਹਾਰਾਜ ਕਹਿੰਦੇ ਮੈਂ ਬੁਲਾ ਲਿਆ ਸੀ ਮਾਨ ਸਿੰਘ ਨੂੰ, ਗੁੱਸੇ ਨਾ ਹੋਵੋ ਮਾਤਾ ਜੀ, ਨਹੀਂ ਤੁਸੀਂ ਇਹਨੂੰ ਕਹਿੰਦੇ ਨਹੀਂ, ਇਹ ਧਿਆਨ ਨਹੀਂ ਰੱਖਦਾ ਮੇਰੇ ਲਾਲ ਆ ਕੰਧਾਂ, ਵੇਖੋ ਡਿੱਗ ਨਾ ਪੈਣ। ਮਾਤਾ ਜੀ ਕਹਿ ਰਹੇ ਹੈ, ਕਲਗੀਆਂ ਵਾਲੇ ਇਕਦਮ ਚੁੱਪ ਕਰ ਗਏ, ਕਦੇ ਕੰਧ ਵੱਲ ਵੇਖਣ, ਕਦੇ ਲਾਲਾ ਵੱਲ ਵੇਖਣ, ਕਦੇ ਮਾਤਾ ਵੱਲ ਵੇਖਣ, ਕਦੀ ਕੰਧ ਵੱਲ ਵੇਖਣ, ਕਦੇ ਮਾਤਾ ਵੱਲ, ਕਦੇ ਲਾਲਾ ਵੱਲ। ਮਾਤਾ ਜੀ ਫਿਰ ਪੁੱਛਦੇ ਨੇ, ਲਾਲ ਜੀ ਗੰਭੀਰ ਹੀ ਹੋ ਗਏ ਤੁਸੀਂ,
ਇੰਨੀ ਗੱਲ ਤੇ ਹੈ ਨਹੀਂ ਸੀ ਤੇ ਚੁੱਪ ਹੀ ਕਰ ਗਏ ਕਿਉਂ ਉਦੋਂ ਫਿਰ ਕਲਗੀਆਂ ਵਾਲੇ ਕਹਿਣ ਲੱਗੇ ਮਾਤਾ ਜੀ ਮੈਂ ਆਉਣ ਵਾਲਾ ਸਮਾਂ ਵੇਖ ਰਿਹਾ ਇਹ ਤੇਰੇ ਲਾਲ ਆ ਕੰਧਾਂ ਤੇਰੇ ਹੱਥੋਂ ਹੀ ਲੈ ਜਾਣਗੀਆਂ ਹੁਣ ਤੇ ਲੱਭਦੇ ਨਹੀਂ ਮਾਨ ਸਿੰਘ ਨੂੰ ਦੋਸ਼ ਦੇਣੀ ਹੈ ਮਾਂ ਇਹ ਤੇਰੇ ਹੱਥੋਂ ਲੈ ਜਾਣਗੀਆਂ ਖਾ ਜਾਣਗੀਆਂ ਤੇਰੇ ਲਾਲਾਂ ਨੂੰ ਫਿਰ ਕਿਹੜੇ ਮਾਨ ਸਿੰਘ ਨੂੰ ਦੋਸ਼ ਦੇਣਗੇ ਮਾਤਾ ਜਿਗਰਾ ਵੱਡਾ ਕਰ ਲੈ ਬੜਾ ਕੁਝ ਹੋਏਗਾ ਬੜਾ ਕੁਝ ਹੋਏਗਾ ਸਭ ਕੁਝ ਹੋਇਆ ਪਰ ਸਤਿਗੁਰੂ ਜੀ ਨੇ ਸਾਨੂੰ ਸਿਖਾਇਆ ਕੀ ਹੈ ਵੀ ਇਹੋ ਜਿਹੇ ਦੁੱਖਾਂ ਚ ਵੀ ਚਿੰਤਾ ਦੀ ਮੰਜੀ ਤੇ ਨਾ ਸੋਇਓ ਐਡੀ ਮੁਸੀਬਤਾਂ ਚ ਪੈ ਕੇ ਵੀ ਕੰਡਿਆਂ ਤੇ ਪੈ ਕੇ ਵੀ ਮਾਰ ਕਹਿੰਦੇ ਆ ਯਾਰੜੇ ਦਾ ਸਾਨੂੰ ਸੱਥਰ ਚੰਗਾ ਭੱਠ ਖੇੜਿਆਂ ਦਾ ਉਹ ਪਿਆਰੇ ਦੀ ਸੇਟ ਤੇ ਹੀ ਸੌਣਾ ਸਦਾ ਉਹਦੀ ਯਾਦ ਕੋਲ ਰੱਖਿਓ ਚਿੰਤਾ ਚ ਨਾ ਡੁੱਬਿਓ ਜੇ ਯਾਦ ਕੋਲ ਰਵੇ ਚਿੰਤਾ ਉੱਡ ਜਾਂਦੀ ਹੈ ਪਰ ਜੇ ਸਮਝ ਨਹੀਂ ਗਿਆਨ ਨਹੀਂ ਫਿਰ ਚਿੰਤਾ ਘੇਰ ਲੈਂਦੀ ਉਹ ਇੰਨੇ ਦੁੱਖ ਝੱਲ ਕੇ ਵੀ ਇੰਨੀਆਂ ਮੁਸੀਬਤਾਂ ਝੱਲ ਕੇ ਵੀ ਬਾਅਦ ਕਹਿੰਦੇ ਨੇ ਮੈਂ ਖੁਸ਼ ਹਾਂ ਤੇ ਆਪਾਂ ਹਮੇਸ਼ਾ ਹੀ ਦੁਖੀ ਹਮੇਸ਼ਾ ਹੀ ਦੁਖੀ ਚੰਗੇ ਭਲੇ ਬੈਡਾਂ ਤੇ ਵੀ ਨੀਂਦਰ ਨਹੀਂ ਆਉਂਦੀ ਚਾਚਾ ਸਿੱਖੀਏ ਸਤਿਗੁਰ ਤੋਂ ਸਾਨੂੰ ਜੋ ਸਿਖਾ ਕੇ ਗਏ ਆ ਅਸੀਂ ਸਿੱਖੀਏ ਤਾਂ ਫਾਇਦਾ ਭਾਈ ਇਸ ਕਰਕੇ ਸਾਹਿਬਜ਼ਾਦਿਆਂ ਨਾਲ ਬਣੀ ਕੀ ਸੀ ਜੇ ਕੱਲ ਇਕਾਗਰਤਾ ਬਣੀ ਰਹੀ ਤੇ ਮੈਂ ਫਿਰ ਕੱਲ ਬੇਨਤੀ ਕਰਾਂ ਮੈਨੂੰ ਬਹੁਤ ਕਹਿੰਦੇ ਸੀ ਸਾਹਿਬਜ਼ਾਦਿਆਂ ਦਾ ਜ਼ਿਕਰ ਕਰਿਓ ਜੇ ਕੱਲ ਇਕਾਗਰਤਾ ਬਣੀ ਰਹੇਗੀ ਫਿਰ ਮੈਂ ਕੱਲ ਰਾਤ ਦੇ ਦੀਵਾਨ ਚ ਜ਼ਰੂਰ ਬੇਨਤੀ ਕਰਾਂ ਐਤਵਾਰ ਹੈ ਕੱਲ ਪਰਸੋਂ ਤੁਸੀਂ ਕੰਮਾਂ ਤੇ ਵੀ ਜਾਣਾ ਹੈ ਵੇਲੇ ਨਾਲ ਆ ਕੇ ਬੈਠ ਕੇ ਹਾਜ਼ਰੀ ਭਰਿਓ ਮੈਂ ਬੇਨਤੀ ਕਰਾਂਗਾ ਪ੍ਰਬੰਧਕਾਂ ਨੂੰ ਵੀ ਵੀ ਆ ਸਾਊਂਡ ਸਿਸਟਮ ਜਿਹੜਾ ਉਹ ਸਾਡੇ ਨਾਲ ਲੱਗਦਾ ਵਧੀਆ ਉਹਦੀ ਆਵਾਜ਼ ਵਧੀਆ ਕਲੀਅਰ ਸੁਣਦਾ ਤੇ ਕੋਸ਼ਿਸ਼ ਕਰਿਓ ਵੀ ਉਹ ਲੱਗ ਜਾਏ ਫਿਰ ਆਨੰਦ ਵੀ ਜ਼ਿਆਦਾ ਆਉਂਦਾ ਕੀਰਤਨ ਕਰਨ ਦਾ ਵੀ ਬਾਣੀ ਪੜ੍ਹਨ ਦਾ ਜ਼ਿਆਦਾ ਆਨੰਦ ਬਣਦਾ ਇਸ ਕਰਕੇ ਕੋਸ਼ਿਸ਼ ਕਰਿਓ ਜੇ ਕੱਲ੍ਹ ਰਾਤ ਨੂੰ ਉਹ ਲੱਗ ਜਾਏ ਜਿੱਥੋਂ ਆਇਓ ਸਾਰੀ ਸੰਗਤ ਆਇਓ ਹੋਰਾਂ ਨੂੰ ਵੀ ਨਾਲ ਲੈ ਕੇ ਆਇਓ ਬਾਹਰ ਵੀ ਸਪੀਕਰ ਲਾ ਦੇਣਗੇ ਤਾਂ ਜੋ ਬਾਹਰ ਸੰਗਤ ਬੈਠ ਸਕੇ ਜਿਹੜੇ ਅੰਦਰ ਨਹੀਂ ਆ ਸਕਦੇ ਬਾਹਰ ਬੈਠ ਜਾ ਸੋ ਬਹੁਤ ਬੇਨਤੀ ਜ਼ਰੂਰੀ ਹੈ ਕਿ ਅਰਦਾਸ ਤੋਂ ਬਾਅਦ ਚੱਲਦੇ ਆ ਹੁਕਮਨਾਮੇ ਸੁਣ ਕੇ ਜਾਵਾਂਗੇ ਕਾਲ ਨਾ ਕਰੋ ਸਤਿਗੁਰ ਜੀ ਅੱਗੇ ਅੱਗੇ ਫਿਰ ਆਪਾਂ ਚੱਲਦੇ ਸਤਿਗੁਰ ਜੀ ਦਾ ਅਦਬ ਆਪਾਂ ਮੁੱਖ ਰੱਖੀਏ ਗਰੀਬ ਨਵਾਜ ਜੀ ਦੇ ਜਾਣ ਤੋਂ ਬਾਅਦ ਆਪਾਂ ਚੱਲਦੇ ਹਾਂ ਭਾਈ ਹੁਕਮਨਾਮੇ ਸੁਣ ਕੇ ਜਾਵਾਂਗੇ ਬਹਿ ਜਾਓ ਦੋ ਚਾਰ ਮਿੰਟ ਅਰਦਾਸ ਤੋਂ ਬਾਅਦ ਇੱਕੋ ਦਿਨ ਰਹਿ ਗਿਆ ਕੱਲ ਦਾ ਦਰਸ਼ਨ ਦੇਣੇ ਦਿਨ ਦਾ ਦੀਵਾਨ ਕੱਲ ਦਾ ਤਰਲਕ ਗੁਰਦੁਆਰਾ ਸਾਹਿਬ ਦੇ ਵਿੱਚ ਹੈ ਗੈਟ ਪੰਜਾਬੀ ਤੇ ਲਾਈਵ ਟੈਲੀਕਾਸਟ ਵੀ ਹੁੰਦਾ ਅੱਜ ਵੀ ਦਿਨੇ ਆਇਆ ਸੀ ਕੱਲ ਨੂੰ ਵੀ ਆਏਗਾ ਕੱਲ ਨੂੰ ਵੀ ਦਿਨੇ ਸਵਾ ਗਿਆਰਾਂ ਤੋਂ ਲੈ ਕੇ ਡੇਢ ਵਜੇ ਤੱਕ ਦੋ ਵਜੇ ਤੱਕ ਲਾਈਵ ਟੈਲੀਕਾਸਟ ਹੋਏਗਾ ਦਿਨ ਦਾ ਦੀਵਾਨ ਟੀਵੀ ਚ ਵੇਖ ਲਿਓ ਜਿਹੜੇ ਜਾ ਸਕਦੇ ਉਹ ਵੀ ਹਾਜ਼ਰ ਹੋ ਜਾਇਓ ਰਾਤ ਦਾ ਦੀਵਾਨ ਆਪਾਂ ਇੱਥੇ ਹਾਜ਼ਰ ਕਰਾਂਗੇ ਅੱਜ ਇਹ ਹੈ ਅਰਦਾਸ ਤੋਂ ਬਾਅਦ ਜਾਇਓ ਕਾਲ ਨਾ ਕਰੋ ਪੰਜ ਚਾਰ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਸਿੰਘੋ ਅਰਦਾਸ ਤੋਂ ਬਾਅਦ ਜਾਇਓ ਭਾਈ ਸਜੇ ਰਹੋ ਪੰਜ ਚਾਰ ਮਿੰਟ ਨਾਲ ਕੋਈ ਫਰਕ ਨਹੀਂ ਪੈਂਦਾ ਬਾਹਰ ਦੇ ਹੁਕਮਨਾਮੇ ਸੁਣ ਕੇ ਜਾਈਦਾ ਕਾਲ ਨਹੀਂ ਕਰੀਦੀ ਇੱਥੇ ਹੀ ਤੇ ਮਾਰ ਖਾ ਜਾਂਦੇ ਆ ਉਹਨਾਂ ਦੇ ਬੋਲਣ ਦਾ ਵੇੜਾ ਹੁੰਦਾ ਆਪਾਂ ਤੁਰ ਪਏ ਜਿਨ੍ਹਾਂ ਦੀ ਗੱਲਾਂ ਸੁਣਾਉਂਦੇ ਹਾਂ ਅਸੀਂ ਤੇ ਦੱਸਣ ਵਾਲੇ ਹਾਂ ਹੁਣ ਘੰਟੇ ਦੋ ਘੰਟੇ ਦੇ ਹੀ ਐਕਸਪਲੇਨ ਕਰ ਰਹੇ ਹਾਂ ਜਦੋਂ ਉਹਨਾਂ ਦੀ ਵਾਰੀ ਆਈ ਹੁਕਮ ਦੇਣ ਲੱਗੇ ਨੇ ਸੱਚੇ ਪਾਤਸ਼ਾਹ ਤੋਂ ਤੁਰ ਪਏ ਜ਼ਰੂਰੀ ਚੱਲੀਏ ਸੱਚੇ ਪਾਤਸ਼ਾਹ ਜੋ ਕਹਿਣ ਬਚਨ ਤੱਕ ਸੁਣੀਏ ਸਾਡੇ ਸਾਰਿਆਂ ਲਈ ਹੁਕਮ ਹੈ ਪੜ੍ਹਨ ਵਾਲਿਆਂ ਲਈ ਵੀ ਸੁਣਨ ਵਾਲਿਆਂ ਲਈ ਵੀ ਸਭ ਲਈ ਹੈ ਹੁਕਮਨਾਮੇ ਸੁਣ ਕੇ ਫਿਰ ਚੱਲਦੇ ਹਾਂ ਕਾਲ ਨਾ ਕਰੋ ਜਿੰਨੀ ਕੁ ਸਮਝ ਆਵੇ ਸਮਝ ਲੈਣਾ ਚਾਹੀਦਾ ਸਤਿਗੁਰੂ ਜੀ ਨਾਲ ਸਮਝਾਉਣ ਸਮਝਦੇ ਆ ਜਿੰਨੀ ਕੁ ਅਸੀਂ ਸਾਡੀ ਪਕੜ ਹੁੰਦੀ ਹੈ ਸਮਝਣਾ ਚਾਹੀਦਾ ਪਰ ਅਜੇ ਕੱਲ੍ਹ ਨੂੰ ਫਿਰ ਇਸੇ ਤਰ੍ਹਾਂ ਵੇੜੇ ਨਾਲ ਦਰਸ਼ਨ ਦੇਣੇ ਆ ਕੇ ਸਤਿਗੁਰੂ ਦੇ ਚਰਨਾਂ ਵਿੱਚ ਸਜਣਾ ਗੱਜ ਕੇ ਅਨੰਦ ਸਾਹਿਬ ਬੋਲੋ ਅਰਦਾਸ ਜੁੜੀਏ ਹੁਕਮਨਾਮੇ ਸੁਣ ਕੇ ਫਿਰ ਭਰੋ ਕਰੀ ਚੱਲਦਾ ਪਾਵਾਂ ਅੰਮ੍ਰਿਤ ਛਕਣ ਵਾਸਤੇ ਮਨ ਹੋਵੇ ਪ੍ਰਬੰਧਕਾਂ ਕੋਲ ਨਾਮ ਲਿਖਾ ਦਿਓ ਗੱਜ ਕੇ ਅਨੰਦ ਸਾਹਿਬ ਬੋਲੋ ਕੱਲ ਨੂੰ ਵੇੜੇ ਨਾਲ ਦਰਸ਼ਨ ਦੇਣੇ ਭਾਈ ਰਾਮ ਕਲੀ ਮਹੱਲਾ ਤੀਜਾ ਅਨੰਦ ਇੱਕ ਓਂਕਾਰ ਸਤਿਗੁਰ ਪ੍ਰਸਾਦ
Yeah.